जस्टिस देख रहे हो तुसी, मैं केपी सिंह तुहाडा स्वागत करता। दिल्ली दे विच सियासी दंगल सजा होया। इस दंगल दे विचाले सवाल यह उठ खड़ा होया सीगा कि अकाली लीडरशिप किधर जावेगी। जो अकाली लीडरशिप वाला सवाल आता तो सवाल यह आता है कि सिख वोट बैंक है जिहड़ा, जिसनों ये सियासी धिर वोट बैंक समझदियाँ, सिर्फ वोट बैंक समझदियाँ, वह किधर जाणगियां। इसका फैसला तो 8 तरीक नूं होवेगा। वह सिख है जिहड़े, सिख वोट बैंक जिन्होंने सियासी धिर कहिंदे, किधर जाणगियां। पर अकाली लीडरशिप ने दसता कि साडा राह भारतीय जनता पार्टी वल जाता है। भारतीय जनता पार्टी वाल जो राह जा रहा है तो सवाल यह भी है कि पहला सस्पेंस क्यों क्रिएट किए गए, पहला लड़ाई है जी किस तरीके दिखाई गई, कि कौम के मसलों लिए लड़ता रहा तो कि निजी मफादा अगे रखता रहा। सवाल यह भी है, सवाल यह भी है कि इस सब के विचाले जे समर्थन देना ही सी तो फिर ये गेम है जी वो कितने सिख भाईचारे नाल तो नहीं खेडी गई। सवाल यह भी उठता है कि श्रोमणी कमेटी और दिल्ली कमेटी लिए कोई अंदर खाते डील तो नहीं होगी। सवाल यह भी उठता है कि ढींडसा परिवार की मिलनी तो बाद ये सारे समीकरण तो नहीं बदले। सवाल यह भी उठता है कि संगरूर तो अमृतसर तक तो अमृतसर तो दिल्ली तक कि एक नवे अकाली कार्ड खेडन की तैयारी हैगी है। सवाल यह पूछा जाएगा वड्डा, दिल्ली ने सिखा नाल कि गेम खेडी। सिख ते सियासत अज बहस क्यों कर रहे, टू द पॉइंट में तुम फटाफट पॉइंट टू पॉइंट दस दिए। दिल्ली के सियासी दंगल तो पहला सिख सियासत में मचे घमसान में नवा मोड़ आ गया। सुखदेव सिंह ढींडसा की भाजपा प्रधान JP नड्डा ना मिलने तो बाद समीकरण बदल गया। मजीत सिंह JK की जागो पार्टी ने शर्तों तहत भाजपा को हमायत दी है, कहते मसले हल करो। दिल्ली कमेटी के सबका प्रधान JK ने कहा कि कौम के मसलों के हल ही भाजपा के नाल खड़े हैं। असं JK की प्रेस कॉन्फ्रेंस तो बाद JP नड्डा सुखबीर बादल की सांझी प्रेस कॉन्फ्रेंस होगी, क्योंकि मनजीत सिंह JK माइले न लै जाण, इसलिए अकालिया ने भी फटाफट प्रेस कॉन्फ्रेंस कर दी। करे क्यों हुई, सवाल यह भी अपने विच वड्डा है कि JP नड्डा सुखबीर बादल के घरे किवें पहुँच के। नड्डा बादल का साझा ऐलान है, साडा गठजोड़ बहुत पुराना, मोदी के हाथ मजबूत करने ने। सरना भरावां दा स्टैंड स्पष्ट होना बाकी, हजे वो दुविधा विच ने किधर जाना। सफरी अकाली लहर का हिस्सा ने सरना, यह भी याद रखना पवेगा सानू, ते टकसाली कित्थे खड़े ने यह भी पुछना पवेगा सानू। ढींडसा ते लौंगोवाल दा SGPC ते मस्तुआना साहब ते एक दूजे खिलाफ मोर्चा जिहड़ा वो होर पक गया। वड्डा सवाल यह पूछा जाएगा कि अकालिया नूं वंड के भाजपा सिख सियासत विच किहड़े गठजोड़ की तैयारी च लगी। इस सवाल ते बहस होवेगी, पर उस बहस तो पहला अकाली सियासत कहती की है वो सुन लीए जरा। कि पूरे अज तो सारे ही साढ़े वर्कर लग जाएंगे, जिते साडा हुक्म लाओगे, साड़ी पंजाब की लीडरशिप भी हाजिर है, दिल्ली साड़ी सारे यूनिट हाजिर है, साढ़े हर हर मैंबर जिन्हें मैंबर है इलैक्टेड मैंबर है, पब्लिक तो इलैक्टेड मैंबर है, सो हर कोने दे है। तो जिथे जिथे तुसीं कहोगे साड़ी कोऑर्डिनेशन टीम असी बना दिंदे हैं लोकल यूनिट की, थोड़े BJP यूनिट नाल, ते जिथे मेरी लोड पए, जिथे साड़े सीनियर लीडरशिप MPs की लोड पए, मैं सारी सिख संगत नूं, सारे पंजाबियों नूं मैं अपील करना चाहना कि प्रधानमंत्री मोदी जी का अपना हाथ मजबूत करिए, क्योंकि जे सही मायने ते कोई इंसाफ जिसने अपनी कौम नूं पंजाबियों नूं दिता है ते मोदी साहब ने दिता है। जिहड़ी बादल साहब की पार्टी है यह जदों जाती है अपनी वजीरी लई, अपनी मिनिस्ट्रिया वास्ते, अपने MLA की टिकटा वास्ते जाती है, कभी कौम के कामों लई नहीं जाती। ले इसे करके भारतीय जनता पार्टी को भी शायद समझ लगा कि भी इन्हों को सानू मसले हल कराने ने, और वो कोई सरकार होवे जिहड़ी सरकार साडे मसले हल करेगी असीं उस नूं सपोर्ट करांगे। यही तो है ना, हुण देख लैण करा लैण जे तुहाडी अनुकारियां ते नहीं असीं अनुकारियां करावांगे जदों SGPC तों चले गया ना, ਉਦੋਂ ਪਤਾ ਲੱਗੂ ਇਹਨਾਂ ਨੂੰ ਵੀ ਕਿੰਨੇ ਕਿੰਨੇ ਪੈਸੇ ਕਿਹਨੇ ਖਾਧੇ ਆ। ਇੱਕ ਲੱਖਾਂ ਨਹੀਂ ਕਰੋੜਾਂ 'ਚ, ਕਰੋੜਾਂ 'ਚ ਚੱਲ ਰਿਹਾ ਕੰਮ SGPC ਦਾ, ਉਦੋਂ ਪਤਾ ਲੱਗੂ ਇਹਨਾਂ ਨੂੰ। ਅਜੇ ਤਾਂ ਹਾਲੇ ਕੁਛ ਨਹੀਂ ਪਤਾ, ਜਦੋਂ SGPC ਦਾ ਦੂਜੀ ਆ ਗਈ ਨਾ ਉਦੋਂ ਪਤਾ ਲੱਗੂਗਾ ਇਹਨਾਂ ਨੂੰ। ਕਰ ਲੈਣ ਜੀ, ਜਦੋਂ ਮਰਜ਼ੀ ਕਲਾਸ ਕਰ ਲਓ, ਸਾਡਾ ਤਾਂ ਪੂਰਾ ਪਾਰਦਰਸ਼ੀ ਢੰਗ ਦੇ ਨਾਲ ਸਾਰਾ ਜਿਹੜਾ ਹਿਸਾਬ ਕਿਤਾਬ ਹੁੰਦਾ, ਪਰ ਗਠ ਹਰ ਮਹੀਨੇ ਗਠ ਛੱਪਦਾ, ਉਹਦੇ ਵਿੱਚ ਆਮਦਨ ਖਰਚੇ ਦੀ ਸਾਰੀ ਗੱਲਾਂ ਕੀਤੀਆਂ ਜਾਂਦੀਆਂ ਨੇ, ਫਿਰ ਸਰਕਾਰ ਪੂਰਾ ਆਰਟ ਕਰਦੀ ਹੈ, ਪੈਸੇ ਪੈਸੇ ਦਾ ਆਰਟ ਹੁੰਦਾ, ਸੋ ਕੋਈ ਪੂਰਾ ਪਾਰਦਰਸ਼ੀ ਢੰਗ ਨਾਲ ਸਾਰਾ ਸਾਡਾ ਅਕਾਊਂਟ ਹੈਗਾ, ਕੋਈ ਵੀ ਐਸੀ ਗੱਲ ਨਹੀਂ ਹੈ ਜਿਹੜੀਆਂ ਇਹ ਗੱਲਾਂ ਕਰਦੇ ਨੇ। ਸਿਰਫ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਨੇ ਬਦਨਾਮ ਕਰਨ ਦੀਆਂ ਇੱਕ ਸਾਜ਼ ਰਚੀ ਜਾ ਰਹੀ ਹੈ। ਔਰ ਵੈਸੇ ਵੀ ਆਪਣੇ ਧਿਆਨ ਮੇ ਲਿਆ ਹੋਗਾ ਕਿ ਜਬ ਜਬ NDA ਕੀ ਸਰਕਾਰ ਆਤੀ ਹੈ
और मोदी जी जब प्रधानमंत्री बने हैं तो जो सिख इश्यूज थे उन सब का सोल्यूशन करने का काम आदरणीय मोदी जी ने किया है। सवाल असं तुम्हें पहले दस चुके हैं, पैनल साढ़ा मौजूद है, उस पैनल का तारुफ करा रहे हैं। मालवीर सिंह माली पोलीटिकल कमेंटर तौर पर साढ़े विचरण के ये टोड़ा साहब हर बड़े नेड़े रहे, इस करके सद माली साहब थोड़ा बहुत स्वागत है। हरजीत सिंह अग्रवाल भारतीय जनता पार्टी बुला रहे संघ के वड्डे लीडर वजो ये जाने जाते हैं, अग्रवाल साहब थोड़ा बहुत स्वागत है। अर्शदीप सिंह कलेर श्रोमणी अकाली दल बुला रहे हैं, तो यूथ है जोड़ा वो अकाली दल का किस तरीके सोचता है, तो सिख वोट बैंक बारे अकाली दल सोचता है ज सिर्फ निजी मुफादा बारे सोचता, इस सवाल इन्होंने तो होने जरूर। कलेर साहब थोड़ा बहुत स्वागत है। करनैल सिंह पीर अहमद फैडरेशन तो इतों तक पहुंचे है, तो श्रोमणी अकाली दल टकसाली के वड्डे लीडर वजो विचरते है ना, समझने की कोशिश करेंगे सफरे अकाली लहर हुण कित्थे खड़ी है। पीर अहमद साहब थोड़ा बहुत स्वागत है। हरदीप सिंह श्रोमणी गुरुद्वारा प्रबंधक कमेटी के आजाद तौर पर मैंबर है, तो हरदीप सिंह हर की आवाज़ भी हमेशा आजाद ही रही है, इस करके इस बार जी चोन हुई है प्रधान साहब की जो अहदेदार की उत्थे भी इन्होंने जाना मुनासिब नहीं समझा, कहते पहला ही फैसला हो जाना, मैं उत्थे जाके करना है, तो हूँ इन्होंने समझने की कोशिश करा कि कहे फैसले हो रहे हैं दिल्ली। हरदीप सिंह जी थोड़ा बहुत स्वागत है। सब तो पहला सवाल पीर अहमद साहब तुम्हें करना चाहूँगा, पीर अहमद साहब सफरे अकाली लहर खत्म हो गई, सफरे अकाली लहर टुट गई, सफरे अकाली लहर के नाल बीजेपी का एक नवा रिश्ता जुड़ गया? देखो बीते कुछ सालों तो श्रोमणी अकाली दल के अंदर एक विचारधारा लहर की गल तो थोड़े दिन पहला 18 तरीक नूं हुई सी, लेकिन उस तो पहला मैं गल कहनी चाहुंदा कि जिहड़े लीडर ने एक आवाज़ दित्ती कि श्रोमणी अकाली दल दे विच कोई डेमोक्रेसी होनी चाहीदी है, जमहूरीयत ढंग तरीके होने चाहिए आ, जो एक परिवार कर रहा मन मर्जियां उन्हू तोड़ना चाहिए, उनके लिए जिहड़ा भी बंदा मैत करन ते आया है उन्होंने एक सफरे अकाली लहर एक मत है कि नहीं? हाँ जी सफरे अकाली लहर के जिन्ने लीडर जुड़े से जिन्ने आगू जुड़े से एक मत है कि नहीं? इस गल्ल ते एक मत ने कि श्रोमणी अकाली दल किवें मजबूत होवे, ना कि इस गल्ल दे उत्ते आ कि जिवें उन्होंने अज फैसला किया मनजीत सिंह जीके ने, उन्हां दी अपनी जागो पार्टी है, उन्हां दा फैसला टकसालियां दा कोई लेण देण नहीं, इहदा कोई अजे कोई लेण देण सरना भरावां दा कोई लेण देण नहीं, इहदा मतलब सफरे अकाली लहर टुटता नहीं गया? नहीं सफरे अकाली लहर उन्होंने एक नाम दे के ते उत्थे एक कानफ्रेंस कीती है, उस कानफ्रेंस दे विच असीं गए आ, और उत्थे उस कानफ्रेंस दा एजेंडा की सीगा? उस दा एजेंडा सी कि श्रोमणी अकाली दल जिहड़ा 14 दसंबर 1920 बनिया है कि वह मौजूदा समय दे विच उस परंपरा के उत्ते चल रहा कि नहीं चल रहा, तो इस वास्ते जिहड़े लोग उत्थे इकट्ठे हुए सी उन्हां नूं ये दस्या गया कि नहीं चल रहा, इस करके आ श्रोमणी अकाली दल टकसाली बनाउण दी लोड़ पई है, तो आओ साडा साथ दिओ। ठीक है हरदीप सिंह जी, सवाल तुहाडे तों मैं पुछदा क्योंकि इन्हां नूं तां सियासत करनी है प्योरली, सवाल यह हैगा कि दिल्ली दे विच भारतीय जनता पार्टी सिख धड़ां नूं जां अकाली धड़ां नूं वंड के किहड़ी जमीन तैयार करना चाहुंदी है? देखो भारतीय जनता पार्टी दे दोवां हत्थां च लड्डू ने, उन्हां कोल ही सब कुछ अज दे दिन, जिदा मैं पिछले लंबे समय तो कहिंदा आ रहा कि आउंदे समय दे विच अकाली सोच जिहड़ी कि पंजाब दी रीजनल एस्पिरेशनस नूं पूरी करदी सी वो दिन ब दिन कमज़ोर हो रही है, और केंद्रीय धिर जिहड़ी हैगी है भारतीय जनता पार्टी जिहड़ी इन्हां दे नाल चिंबड़ी है वो दिन ब दिन जिहड़ी हैगी है वो काबज होंदी जा रही है, और अज दे दिन जे कह दिए जिस तरह हुण इसदा पीर मुहम्मद साहब कह रहे हैं कि 18 तरीक नूं इह सोचण लई इकट्ठे होए सी कि बई अकाली दल किस सोचना चलिया सी ते अज कित्थे खड़ा है, अज पता लग गया भी जिहड़े लोग उत्थे गए सीगे उत्थे इकट्ठे होए सी उहनां चों अध पछाता होई कि भी असीं कित्थे खड़े हां, उहनां ने दस्सता हुण बाकियां नूं दिसणा है भी वह उत्थे ही खड़े ने जां कितें होर खड़े ने, वो इहनां तों सवाल तां इह बणदा है। और मैं समझदा कि बीजेपी ने इन्ना कुछ कमज़ोर करता कखों हौले हो गया अकाली दल अज दे दिन, जे मैं कहां वो सारे दे सारे लाइन बना के खलोते ने एक एक नू वारी वारी आवाज मारते हैं, सारे जाके हाजिर बादल परिवार मजबूत होया कि बादल परिवार ही कमजोर हो? नहीं एक कमजोरी दी निशानियां ने, जदों पहली गल तां है तुसीं अकाली दल ते बादल परिवार दोनों नू कमजोरी दी निशानियां च खड़ा कर रहे हो? हाँ अकाली जो कुछ हो रहा अकाली दल कमजोर होएगा बादल परिवार का अपना भी कख नहीं रहना, यह कुछ जिहड़ा हैगा पोलीटिकली दे आर गोइंग टू लूज। नहीं पहला तुसीं कहिंदे सी हरदीप सिंह जी अकाली दल कमजोर हो रहा बादल परिवार मजबूत हो रहा, अज तुहानूं बादल परिवार ही कमजोर लगन लगा? मैं देखो सामने नजर आ रहा है कि अल्टीमेटली जिहड़ा असर जाना है वह उन्हां ते भी जाना है, क्योंकि राज सत्ता लैनी है अल्टीमेट, मैं तां तुहानूं इक्को गल कहना कि इस कमजोरी दे विचों बीजेपी स्ट्रोंग होंगी जानी, और बीजेपी जदों स्ट्रोंग होंगी गई तो उदों अकाली दल भी आप भी कमजोर होएगा, ये बादल भी कमजोर होणगे जिहड़े उन्हां दे मोहरे भर के चलणगे वो अपने इत्थे प्यादियां दे तौर ते। मामाली साहब घट गिनती सिख है जिहड़े कौम है जिहड़ी वह तां नहीं कितें कमजोर हो गई, लीडरशिप तां इन्हां ने कहती है कमजोर हो गई? नहीं जदों आपां कौम की गल करते हैं कौम के जिहड़ियां कमजोरियां आउंदियां ने उन्हां दे किरदार च व्यवहार च सोच च वो लीडरशिप राहीं रिफलैक्ट होंदियां ने,
कोई वेला सी जदों असीं कॉलेज पढ़ते होंगे सी ना जी उदों आनंदपुर के मते वध अधिकारां दी भी लोड़ सी रौला सी इनकलाब का भी रौला सी उदों बड़े उच्ची उच्ची नारे गूंजते होंगे कि हर मिट्टी की अपनी खसलत हर मिट्टी कुटिया नहीं भुरदी हर फट्टड़ मत्था नहीं झुकदा बन लाया हर छल नहीं रुकती हुण साडा दुखांत यह हो गया भी फैडले दमाली धिरा जी आनंदपुर के मते वाली धिरा जी होर गल्लां ने जदों ये सारे एक राष्ट्रवादी खूह की मिट्टी बन गए अकाली दल तो पंजाबी पार्टी बन गए पंजाबी पार्टी तो राष्ट्रवादी पार्टी बन गए ये उस खूह की मिट्टी जलों बन गए वो भाजपा वाला खूह कह लो तुसीं उहनूं कोई आरएसएस वाला खूह कह लो वह मिट्टी उस खूह दे विच लगी जांदी है कितने घट लग गई तह लग गई हेठा लग गई उ सामने आ रहा होर नवीं गल मैनूं तां नहीं लगदी कोई कुछ नवा नहीं होया नहीं नहीं नगार चल रहा नवा होया बीजेपी लिए कुछ नवा होया नहीं नहीं बीजेपी लिए नवा यह होया भी जिहड़ा माड़ा मोटा यह सी भी पंजाबी जां सिखां दे विच जां उन्हां दे नुमाइंदियां च कण है कोई उन्होंने देख लिया भी गया कम इन्हां दे पल्ले दल्ले है नहीं जिहड़े जदों अपने स्टैंड छड्ड गए विचारधारा छड्ड गए सियासत छड्ड गए फिर थोड़े पल्ले की आ जी तुसीं बड़का मरी जाओ हरियाणे चाहे करांगे दिल्ली चाहे करांगे फलाना करांगे अलग कर लो की करदे उही तनखाह ते कम कीता ना हुण तुसीं हैरान होवोगे हैरानी सब तो वड्डी गल की है बलविंदर सिंह भुंदड़ कह रहा असी तो 1978 दे विच धारा 370 खत्म करन दी मंग कर ली सी किड्डा वड्डा झूठ आ मंग की सी अज सुखबीर बादल कह रहा असी तो सीएए लियाउण खातर 15 साल तो लड़ रहे हां ਹੁਣ ਤੁਸੀਂ ਹਾਲਤਾਂ ਦੇਖ ਲਓ ਚਲੋ ਇੱਕ ਛੋਟਾ ਬ੍ਰੇਕ ਠੀਕ ਹੈ ਇੱਕ ਛੋਟਾ ਬ੍ਰੇਕ ਲੈਣਾ ਬ੍ਰੇਕ ਤੋਂ ਬਾਅਦ ਵਾਪਸ ਆ ਕੇ ਸਵਾਲ ਵੀ ਹੋਣਾ ਲਾਜ਼ਮੀ ਹੈਗਾ ਕਿ ਜਿਹੜੇ ਸਾਰੇ ਅਕਾਲੀ ਧੜੇ ਹੈਗੇ ਇਹਨਾਂ ਦਾ ਸੀਏ ਤੇ ਹੁਣ ਸਟੈਂਡ ਕੀ ਹੈਗਾ ਸਵਾਲ ਇਹ ਵੀ ਪੁੱਛਣਾ ਲਾਜ਼ਮੀ ਹੈਗਾ ਸਵਾਲ ਇਹ ਵੀ ਹੈਗਾ ਕਿ ਜੇਪੀ ਨੇ ਢੀਂਡਸਾ ਜੀਕੇ ਨਾਲ ਕਿਹੜੀ ਖਿਚੜੀ ਪਕਾਈ ਹੈਗੀ ਆ ਜਿੰਦਾ ਅੱਗੇ ਜਾ ਕੇ ਤੜਕਾ ਜਿਹੜਾ ਕੁਛ ਹੋਰ ਲੱਗੇਗਾ ਇਸ ਨੂੰ ਇੱਥੋਂ ਤੱਕ ਸੀਮਤ ਨਾ ਰੱਖੋ ਦਿੱਲੀ ਤੋਂ ਹੁਣ ਕੋਈ ਨਾ ਕੋਈ ਕੁੰਡੀ ਹਿੱਲੇਗੀ ਫਿਰ ਉਸ 'ਤੇ ਸਿਆਸਤ ਹੋਵੇਗੀ ਕਿਹੜੀ ਸਿਆਸਤ ਹੋਵੇਗੀ ਉਸ 'ਤੇ ਚਰਚਾ ਕਰ ਰਹੇ ਬ੍ਰੇਕ ਤੋਂ ਵਾਪਸ ਆ ਰਹੇ ਹਾਂ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਅਕਾਲੀਆਂ ਨੂੰ ਵੰਡ ਕੇ ਭਾਜਪਾ ਸਿੱਖ ਸਿਆਸਤ ਵਿੱਚ ਕਿਹੜੇ ਗੱਠਜੋੜ ਦੀ ਤਿਆਰੀ 'ਚ ਲੱਗੀ ਗਰੇਵਾਲ ਸਾਹਿਬ ਭਾਰਤੀ ਜਨਤਾ ਪਾਰਟੀ ਮਨਜੀਤ ਸਿੰਘ ਜੀਕੇ ਦੀਆਂ ਸ਼ਰਤਾਂ ਮੰਨੇਗੀ ਜਾਂ ਸ਼੍ਰੋਮਣੀ ਅਕਾਲੀ ਦਲ ਦੀਆਂ ਸ਼ਰਤਾਂ ਮੰਨੇਗੀ ਦੇਖੋ ਕੇ ਪੀ ਜੀ ਵਿੱਚ ਮੈਨੂੰ ਇੱਕ ਬਹੁਤ ਹੀ ਬੜੀ ਖੁਸ਼ੀ ਵੀ ਆ ਔਰ ਮੈਂ ਸਮਝਦਾ ਕਿ ਸਿੱਖ ਲੀਡਰਸ਼ਿਪ ਖੁਸ਼ੀ ਇਹ ਵੀ ਤੁਸੀਂ ਵੰਡਤੇ ਨਹੀਂ ਅਕਾਲੀ ਸਿੱਖ ਲੀਡਰਸ਼ਿਪ ਬਹੁਤ ਬੁੱਧੀਮਾਨ ਆ ਚਾਹੇ ਉਹ ਕਿਸੇ ਵੀ ਰੂਪ 'ਚ ਕੰਮ ਕਰ ਰਹੇ ਆ ਉਹ ਦੇਸ਼ ਦੇ ਹਿੱਤਾਂ ਲਈ ਕਰਦੇ ਆ ਉਹਨਾਂ ਨੇ ਜਿਹੜੀ ਬੀਜੇਪੀ ਦਾ ਸਮਰਥਨ ਦਿੱਤਾ ਉਹ ਇਸ ਕਰਕੇ ਦਿੱਤਾ ਕਿ ਮੋਦੀ ਜੀ ਦੀ ਸਰਕਾਰ ਜਦੋਂ ਵੀ ਆਈ ਜਾਂ ਬੀਜੇਪੀ ਦੀ ਸਰਕਾਰ ਜਦੋਂ ਵੀ ਆਈ 84 ਦੇ ਦੰਗਿਆਂ ਦਾ ਇਨਸਾਫ ਦੇਣ ਦੀ ਕੋਸ਼ਿਸ਼ ਕੀਤੀ ਦੰਗੇ ਨਾ ਸ਼ਬਦ ਬੋਲੋ ਦੰਗੇ ਨਾ ਸ਼ਬਦ ਬੋਲੋ ਸੁਖਬੀਰ ਬਾਦਲ ਦੀ ਹਾਇਰੀ ਵਿੱਚ ਮਿਸਟਰ ਨੱਡਾ ਵੀ ਇਹੀ ਸ਼ਬਦ ਬੋਲਦੇ ਪਏ ਸੀਗੇ ਇਹੀ ਸ਼ਬਦ ਬੋਲਦੇ ਪਏ ਕਤਲੇਆਮ ਸ਼ਬਦ ਬੋਲੋ ਜਾਂ ਨਸਲ ਕੁਸ਼ੀ ਬੋਲੋ ਤੁਸੀਂ ਇਹਨੂੰ ਮੁੱਦਾ ਨਾ ਬਣਾਓ ਜਿਹੜੀ ਮੇਰੀ ਗੱਲ ਹੈ ਨਹੀਂ ਨਹੀਂ ਇਹ ਸਵਾਲ ਹੈਗਾ ਇਹ ਸਵਾਲ ਰਹੂਗਾ ਮੁੱਦਾ ਰਹੂਗਾ ਅਗਰ ਇੱਕ ਮਿੰਟ ਵੀਰ ਮਸਾਬ ਮੈਂ ਉਹਨਾਂ ਨੂੰ ਕਹਿਤਾ ਪਹਿਲਾਂ ਹਾਂ ਬੋਲੋ ਗਰੇ ਅੱਛਾ ਉਸ ਨਸਲ ਕੁਸ਼ੀ ਦਾ ਜੇ ਇਨਸਾਫ ਦੇਣ ਦੀ ਕੋਸ਼ਿਸ਼ ਕੀਤੀ ਤਾਂ ਉਹ ਬੀਜੇਪੀ ਦੀ ਸਰਕਾਰ ਨੇ ਕੀਤੀ ਔਰ ਨਰਿੰਦਰ ਮੋਦੀ ਜੀ ਦੀ ਲੀਡਰਸ਼ਿਪ ਨੇ ਕੀਤੀ ਔਰ ਇਸੇ ਤਰ੍ਹਾਂ ਸਿੱਖਾਂ ਦੇ ਜਿਹੜੇ ਬਾਕੀ ਮਸਲੇ ਸੀ ਅਗਰ ਕਾਲੀ ਸੂਚੀ ਦੀ ਗੱਲ ਆਈ ਜਾਂ ਹੋਰ ਜਿੰਨੀਆਂ ਵੀ ਗੱਲਾਂ ਆਈਆਂ ਜਾਂ 84 ਦੇ ਜਿਹੜੇ ਪੀੜਤ ਸੀਗੇ ਉਹਨਾਂ ਦੇ ਮਦਦ ਦੀ ਗੱਲ ਆਈ ਉਹ ਜਿੰਨਾ ਬੀਜੇਪੀ ਦੀ ਸਰਕਾਰ 'ਚ ਹੋਇਆ ਹੋਰ ਕਿਸੇ ਮੇਰਾ ਸਵਾਲ ਹੋਰ ਮੇਰੀ ਗੱਲ ਸੁਣ ਲਓ ਨਾ ਮੇਰੀ ਗੱਲ ਜਾਂ ਤੁਸੀਂ ਇਹ ਕਹਿ ਦਿਓ ਮੈਂ ਇਸ ਸਵਾਲ ਦਾ ਜਵਾਬ ਨਹੀਂ ਦੇਣਾ ਗੱਲ ਦੇਣਾ ਦੇਣਾ ਮੈਂ ਤੁਹਾਨੂੰ ਸਵਾਲ ਹੀ ਨਹੀਂ ਕਰੂੰਗਾ ਸਾਰੇ ਸਵਾਲ ਦਾ ਜਵਾਬ ਮੈਂ ਤੁਹਾਨੂੰ ਸਿੰਪਲ ਇੱਕ ਸਵਾਲ ਕੀਤਾ ਮਨਜੀਤ ਸਿੰਘ ਜੀਕੇ ਹਰਾਂ ਦੀ ਜਾਗੋ ਪਾਰਟੀ ਦੀਆਂ ਸ਼ਰਤਾਂ ਤੁਸੀਂ ਮੰਨੋਗੇ ਜਾਂ ਸ਼੍ਰੋਮਣੀ ਅਕਾਲੀ ਦਲ ਨੇ ਤੁਹਾਡੀਆਂ ਸ਼ਰਤਾਂ ਮੰਨੀਆਂ ਮੈਂ ਸਵਾਲ ਚੇਂਜ ਕਰਤਾ ਹੋਰ ਦੱਸੋ ਸ਼੍ਰੋਮਣੀ ਅਕਾਲੀ ਦਲ ਨੇ ਸਾਡੀ ਸ਼ਰਤ ਮੰਨੀ ਆ ਜਾਗੋ ਪਾਰਟੀ ਦੀ ਅਸੀਂ ਮੰਨੀ ਆ ਇਹ ਸਾਰੀ ਲੀਡਰਸ਼ਿਪ ਹੀ ਔਰ ਈਵਨ ਤੁਸੀਂ ਦੇਖ ਜਾਗੋ ਪਾਰਟੀ ਦੀ ਸ਼ਰਤ ਨਹੀਂ ਮੰਨੀ ਤੁਸੀਂ ਜਿਹੜੇ ਜਾਗੋ ਪਾਰਟੀ ਦੀ ਸ਼ਰਤਾਂ ਤਹਿਤ ਹੀ ਸਮਰਥਨ ਦੇ ਰਹੇ ਜਿਹੜੇ ਬਾਕੀ ਰਹਿ ਗਏ ਉਹ ਸਿੱਖਾਂ ਦੇ ਮਸਲਿਆਂ ਲਈ ਹੈ ਨਾ ਉਹ ਤਾਂ ਅਸੀਂ ਪਹਿਲਾਂ ਹੀ ਕਰ ਰਹੇ ਹਾਂ ਚਲੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਰਵਾਇਆ ਇੱਕ ਸਵਾਲ ਦਾ ਜਵਾਬ ਦੇ ਦਿਓ ਹਾਂਜੀ ਸਿੱਖਾਂ ਦੇ ਮਸਲਿਆਂ ਲਈ ਜਾਗੋ ਪਾਰਟੀ ਸੁਹਿਰਦਾ ਜਾਂ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੇ ਮਸਲਿਆਂ ਲਈ ਸਾਰੇ ਹੀ ਸਿੱਖ ਸੁਹਿਰਦ ਨੇ ਔਰ ਹੁਣ ਇਸੇ ਕਰਕੇ ਸਾਨੂੰ ਸਮਰਥਨ ਦੇ ਰਹੇ ਆ ਪਾਰਟੀ ਲਾਈਨ ਤੋਂ ਹਟ ਕੇ ਦੇ ਰਹੇ ਆ ਉਹ ਕਾਂਗਰਸ ਨਾਲ ਨਹੀਂ ਜਾ ਸਕਦੇ ਉਹ ਆਮ ਆਦਮੀ ਨਾਲ ਵੀ ਨਹੀਂ ਜਾ ਸਕਦੇ ਪਲੇਅਰ ਸਾਹਿਬ ਹੁਣ ਇਕੱਠੇ ਪ੍ਰਚਾਰ ਕਰੋਗੇ ਤੁਸੀਂ ਮਨਜੀਤ ਸਿੰਘ ਜੀ ਕਿਤੇ ਤੁਸੀਂ ਸਾਰੇ ਕਿਉਂਕਿ ਜੀ ਇਸ ਗੱਲ ਨੂੰ ਮੈਂ ਪਹਿਲਾਂ ਤਾਂ ਇੱਕ ਗੱਲ ਉਰੋਂ ਸ਼ੁਰੂ ਕਰ ਦਿੰਦਾ ਕਿ ਜਿੰਨੇ ਜਿਵੇਂ ਜਾਗੋ ਸਰਦਾਰ ਮਨਜੀਤ ਸਿੰਘ ਜੀ ਕੇ ਇਹ ਆਪਣੇ ਤੌਰ 'ਤੇ ਇਹਨਾਂ ਨੇ ਐਲਾਨ ਕੀਤਾ ਕਿ ਮੈਂ ਬੀਜੇਪੀ ਦਾ ਸਮਰਥਨ ਕਰਦਾ ਢੀਂਡਸਾ ਸਾਹਿਬ ਆਪਣੇ ਤੌਰ 'ਤੇ ਉੱਥੇ ਨੇ ਟਕਸਾਲੀ ਅਕਾਲੀ ਦਲ ਆਪਣੇ ਤੌਰ 'ਤੇ ਸਫਰੇ ਅਕਾਲੀ ਲਹਿਰ ਦੇ ਵਿੱਚ ਗਿਆ ਦਿੱਲੀ ਇਲੈਕਸ਼ਨ ਦੇ ਵਿੱਚ ਕੀ ਭੂਮਿਕਾ ਹੋਏਗੀ ਹਾਲੇ ਇਹ ਦੱਸਣਗੇ ਪਰ ਇਹ ਸਾਰਿਆਂ ਦੇ ਵਿੱਚ ਇੱਕ ਚੀਜ਼ ਜੋ ਉੱਭਰ ਕੇ ਆਈ ਕਿ ਅਗਰ ਕੋਈ ਸਿੱਖ ਲੀਡਰਸ਼ਿਪ ਹੈਗੀ ਹੈ ਜਾਂ ਸਿੱਖ ਕਿਸੇ ਨੂੰ ਐਕਨੋਲੇਜ ਕਰਦੇ ਨੇ ਤਾਂ ਸ਼੍ਰੋਮਣੀ ਅਕਾਲੀ ਦਲ ਹੈ
और उही कारण है कि अज नड्डा साहब नूं सदा सुखबीर सिंह बादल दे घर जाना पिया और घरों सांझी प्रेस कॉन्फ्रेंस हुई। सो यह चीज़ स्पष्ट कर दिंदा है कि श्रोमणी अकाली दल ही सिखां दी नुमाइंदा जथेबंदी है। सिर्फ इस करके सब कुछ किया सीगा कि भारतीय जनता पार्टी के कौमी प्रधान घरे आ जाण बस। ਅਸੀਂ ਇਸ ਕਰਕੇ ਨਹੀਂ ਕੀਤਾ ਸੀ, ਨਾ ਨਾ ਅਸੀਂ ਇਨਵਾਈਟ ਕੀਤਾ, ਨਾ ਅਸੀਂ ਇਸ ਕਰਕੇ ਕੁਝ ਕੀਤਾ। ਅਸੀਂ ਸਾਡਾ ਸਟੈਂਡ ਬਿਲਕੁਲ ਕਲੀਅਰ ਹੈ, ਸਾਡਾ ਸਟੈਂਡ ਅਸੀਂ ਸਪਸ਼ਟ ਕਰਤਾ। ਇੱਕ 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 ਸਵਾਲ ਜਵਾਬ ਦਿਓ। ਕਲੀਅਰ ਸਭ ਠੀਕ ਹੈ ਤੁਸੀਂ ਗੱਲ ਪੁੱਛੋ। ਹਾਂ, ਮਨਜੀਤ ਸਿੰਘ ਜੀ ਕੇ ਦਾਅਵਾ ਕਰਦੇ ਆ ਕਿ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੇ ਉਹਨਾਂ ਤੱਕ ਅਪਰੋਚ ਕੀਤੀ। ਤੁਸੀਂ ਕਹਿ ਰਹੇ ਕਿ ਨੱਡਾ ਸਾਹਿਬ ਨੂੰ ਅਸੀਂ ਨਹੀਂ ਸੱਦਿਆ, ਆਪੇ ਆ ਕੇ। ਹੁਣ ਇਹਨਾਂ ਦੋਨਾਂ ਬਿਆਨਾਂ ਦੇ ਵਿੱਚ ਕੌਣ ਸਹੀ ਹੈ, ਤੁਸੀਂ ਕਿ ਮਨਜੀਤ ਸਿੰਘ ਜੀ ਕੇ? ਮਨਜੀਤ ਸਿੰਘ ਜੀ ਕੇ ਕੁਛ ਵੀ ਕਲੇਮ ਕਰਦੇ, ਮੈਂ ਉਹਨਾਂ ਦੇ ਕਲੇਮ ਦੇ ਉੱਤੇ ਮੈਂ ਕੋਈ ਟਿੱਪਣੀ ਕਰਨ ਵਾਲਾ ਨਹੀਂ। ਉਹਨਾਂ ਨਾਲ ਸੰਪਰਕ ਸਾਧਿਆ ਨਹੀਂ ਸਾਧਿਆ, ਉਹ ਬਿਹਤਰ ਜਾਣਦੇ ਨੇ। ਪਰ ਜਿੱਥੇ ਤੱਕ ਜੋ ਰਿਐਲਿਟੀ ਆ ਉਹ ਇਹ ਹੈਗੀ ਹੈ ਕਿ ਅੱਜ ਨੱਡਾ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਘਰ ਗਏ ਨੇ, ਉਹਨਾਂ ਨਾਲ ਉੱਥੇ ਮੁਲਾਕਾਤ ਕੀਤੀ ਔਰ ਜੋ ਸਾਂਝੀ ਪ੍ਰੈਸ ਕਾਨਫਰੰਸ ਹੋਈ ਹੈ ਉਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਘਰ ਹੋਈ ਹੈ, ਜੋ ਮੀਡੀਆ ਨੇ ਦੇਖੀ ਹੈ। ਕਲੀਅਰ ਸਾਹਿਬ, ਤੁਹਾਡੇ ਵਿਰੋਧੀ ਇਹ ਕਹਿ ਰਹੇ ਕਿ 4 ਦਿਨ ਤੋਂ ਸੁਖਬੀਰ ਸਿੰਘ ਬਾਦਲ ਉੱਥੇ ਮੌਜੂਦ ਸੀ, ਮੈਨੂੰ ਨਹੀਂ ਪਤਾ ਮੌਜੂਦ ਸੀ, ਮੈਂ ਤੁਹਾਡੇ ਵਿਰੋਧੀਆਂ ਦਾ ਮੈਂ ਸਵਾਲ ਦੇ ਲੈ ਰਿਹਾ। ਉਹ ਕਹਿੰਦੇ 4 ਦਿਨ ਤੋਂ ਉੱਥੇ ਮੌਜੂਦ ਸੀ, ਸ਼ਾਹ ਜੀ ਟਾਈਮ ਨਹੀਂ ਦੇ ਰਹੇ ਸੀਗੇ, ਮਸਾਂ ਕਿਤੇ ਟਾਈਮ ਮਿਲਿਆ ਅਤੇ ਹੁਣ ਜਾ ਕੇ ਗੱਲ ਬਸੇਰੇ ਚੜੀ। KP ਜੀ, ਵਿਰੋਧੀਆਂ ਦਾ ਕੰਮ ਹੈ ਕਹਿਣਾ, ਮੈਂ ਉਹ ਗੱਲ ਕਹੂੰਗਾ ਜੋ ਸੱਚਾਈ ਹੈ। ਪਰਸੋਂ ਰਾਤ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਉਰੇ ਚੰਡੀਗੜ੍ਹ ਦੇ ਫਲੈਟ ਦੇ ਵਿੱਚ ਸੀ, ਜਿੱਥੇ ਉਹਨਾਂ ਨੂੰ ਮੈਂ ਆਪ ਮਿਲ ਕੇ ਆਇਆ ਔਰ ਜਿੱਥੇ ਅਸ਼ਵਨੀ ਸ਼ਰਮਾ ਮੀਡੀਆ ਦੇ ਵਿੱਚ ਆਇਆ, ਮੁਲਾਕਾਤ ਹੋਈ। ਤੁਹਾਡੇ ਵਿਰੋਧੀ ਝੂਠ ਬੋਲਦੇ ਪਿਆ? ਉਹ ਉਹਨਾਂ ਨੇ ਝੂਠ ਬੋਲਣਾ, ਉਹਨਾਂ ਦਾ ਕੰਮ ਹੈ। ਕੱਲ੍ਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਦੋਂ ਨੱਡਾ ਸਾਹਿਬ ਨੇ ਉਹਨਾਂ ਨਾਲ ਗੱਲ ਕੀਤੀ ਹੈ ਅਤੇ ਉਹਨਾਂ ਦੇ ਘਰ ਆਉਣ ਦਾ ਪ੍ਰੋਗਰਾਮ ਬਣਿਆ, ਉਹ ਫਿਰ ਕੱਲ੍ਹ ਦਿੱਲੀ ਗਏ ਨੇ। ਪਰਸੋਂ ਤਾਂ ਅਸ਼ਵਨੀ ਸ਼ਰਮਾ ਜੀ ਪੰਜਾਬ BJP ਪ੍ਰਧਾਨ ਉਹਨਾਂ ਦੇ ਘਰ ਸੀ ਸ਼ਾਮ ਨੂੰ 7 ਵਜੇ। ਠੀਕ ਹੈ ਗਰੇਵਾਲ ਸਾਹਿਬ। ਹਾਂਜੀ, ਨੱਡਾ ਸਾਹਿਬ ਨੇ ਮਨਜੀਤ ਸਿੰਘ ਜੀ ਨੂੰ ਆਪ ਅਪਰੋਚ ਕੀਤਾ? ਦੇਖੋ ਜੀ, ਅਸੀਂ ਤਾਂ ਜਿਹੜਾ ਵੀ ਵੋਟਰ ਆ ਦਿੱਲੀ ਦਾ ਉਹ ਸਭ ਨੂੰ ਅਪਰੋਚ, ਮੈਂ ਵੋਟਰ ਵਾਲਾ ਸਵਾਲ ਨਹੀਂ ਕਰ ਰਿਹਾ। ਮੈਂ ਗਰੇਵਾਲ ਸਾਹਿਬ ਸਵਾਲ ਮੈਂ ਬੜਾ ਸਧਾਰਨ ਕਰਦਾ, ਮੈਨੂੰ ਤਾਂ ਔਖਾ ਸਵਾਲ ਹੀ ਨਹੀਂ ਕਰਨਾ ਹੁੰਦਾ, ਨਾ ਤੁਸੀਂ ਕਰਨ ਦਿੰਦੇ ਹੋ। ਹਾਂਜੀ, ਨੱਡਾ ਸਾਹਿਬ ਨੇ ਮਨਜੀਤ ਸਿੰਘ ਜੀ ਨੂੰ ਆਪ ਅਪਰੋਚ ਕੀਤਾ ਸੀ? ਬਿਲਕੁਲ ਕੀਤਾ, ਕਿਉਂ ਨਹੀਂ ਕਰਨਾ? ਠੀਕ ਹੈ, ਚਲੋ ਸਭ ਨੂੰ ਕਰਨਾ, ਅਸੀਂ ਅਸੀਂ ਤਾਂ ਟਕਸਾਲੀਆਂ ਨੂੰ ਵੀ ਕਰਾਂਗੇ, ਪਾਰਟੀ ਲਾਈਨ ਤੋਂ ਹਟ ਕੇ ਸ਼੍ਰੋਮਣੀ ਅਕਾਲੀ ਦਲ ਨੇ ਸਾਡੀ ਹਮਾਇਤ ਕੀਤੀ ਹੈ, ਕਿਉਂਕਿ ਇਹ ਸਮੇਂ ਦੀ ਲੋੜ ਸੀ। ਦੇਖੋ ਆ ਵਰਤਿਆ ਇਹਨਾਂ ਨੇ, ਹੁਣ ਪਾਰਟੀ ਲਾਈਨ ਤੋਂ ਹਟ ਕੇ ਇਹਨਾਂ ਨੇ ਸ਼ਬਦ ਵਰਤਿਆ, ਤੁਸੀਂ ਇਹਦਾ ਮਤਲਬ ਕੀ ਸਮਝਦੇ ਹੋ? ਕਿ ਪਾਰਟੀ ਪ੍ਰਧਾਨ ਹੋਵੇ ਅਤੇ ਉਹ ਪਾਰਟੀ ਲਾਈਨ ਤੋਂ ਜਦੋਂ ਹਟ ਜਾਏ, ਡਿਸਪੁਆਇੰਟਡ ਹੋ ਜਾਵੇ, ਤਾਂ ਫਿਰ ਤੁਸੀਂ ਦੇਖ ਲਓ ਕਿ ਉਹ ਕੀ ਕਿਸ ਤਰ੍ਹਾਂ ਦਾ ਮੈਸੇਜ ਉਸ ਪਾਰਟੀ ਦਾ ਜਾਂਦਾ। ਸੋ ਇਹ ਗੱਲ ਬਿਲਕੁਲ ਕਲੀਅਰ ਹੈ ਕਿ ਦੇਖੋ, ਪਹਿਲਾਂ ਬੜੀ ਧਮਕੀ ਦਿੱਤੀ, ਬੜੀਆਂ ਗੱਲਾਂ ਕੀਤੀਆਂ, ਸਾਨੂੰ 8 ਸੀਟਾਂ ਦਿਓ, ਸਾਨੂੰ 7 ਦਿਓ, ਸਾਨੂੰ 5 ਦਿਓ, 4 ਦਿਓ, 2 ਦਿਓ, 1 ਦਿਓ, ਫਿਰ ਨਹੀਂ ਦੇਣੀ ਤੇ ਕੋਈ ਗੱਲ ਨਹੀਂ, ਚਲੋ ਫਿਰ ਕੋਈ ਗੱਲ ਨਹੀਂ, ਅਸੀਂ ਫਿਰ ਤੁਹਾਡੇ ਨਾਲ ਸੀ ਏ ਤੇ ਅਕਾਲੀ ਦਲ ਨੂੰ ਘੇਰਦੇ ਪਏ ਸੀ, ਤੁਹਾਡਾ ਸਟੈਂਡ ਬਿਲਕੁਲ ਉੱਥੇ ਹੀ ਆ। ਅਸੀਂ ਅੱਜ ਕੱਲ ਸਾਡੀ ਕੋਰ ਕਮੇਟੀ ਦੀ ਮੀਟਿੰਗ ਹੋਈ, ਉਹਦੇ ਵਿੱਚ ਬਿਲਕੁਲ ਕਲੀਅਰ ਕਿਹਾ ਹੈ ਕਿ ਦੇਸ਼ ਅੰਦਰ ਗ੍ਰਹਿ ਯੁੱਧ ਵਰਗੇ ਹਾਲਾਤ CA NRC ਤੇ NPR ਦੇ ਉੱਤੇ ਬਣ ਰਹੇ ਨੇ। ਤੁਸੀਂ BJP ਨੂੰ ਸਪੋਰਟ ਕਰੋਗੇ ਕਿ ਨਹੀਂ? ਹਾਂਜੀ, BJP ਨੂੰ ਸਪੋਰਟ ਕਰੋਗੇ? ਬਿਲਕੁਲ, ਅੱਜ ਨੇ ਅੱਜ ਦੇ ਹਾਲਾਤਾਂ ਦੇ ਵਿੱਚ ਜੋ ਬਣੇ ਹੋਏ ਨੇ ਉਹਨਾਂ ਦੇ ਵਿੱਚ ਕੋਈ ਸਪੋਰਟ ਨਹੀਂ। ਦੇਖੋ, ਮਨਜੀਤ ਸਿੰਘ ਜੀ ਦੀ ਜਾਗੋਪਾੜੀ ਤਾਂ ਕੱਲੀ ਰਹਿ ਗਈ ਨਾ, ਸਫਰੇ ਅਕਾਲੀ ਲਹਿਰ ਤਾਂ ਟੁੱਟ ਗਈ, ਮੈਂ ਤਾਂ ਇਹੀ ਸਵਾਲ ਕਰ ਰਿਹਾ ਨਾ। ਸਫਰੇ ਅਕਾਲੀ ਲਹਿਰ ਉਸਦਾ ਜਵਾਬ ਕਿਉਂ ਨਹੀਂ ਦੇ ਪਾਈ? ਨਾਮ ਦਿੱਤਾ ਸੀ ਇੱਕ ਕਾਨਫਰੰਸ ਨੂੰ। ਹਾਂ, ਨਹੀਂ, ਸਫਰੇ ਅਕਾਲੀ ਲਹਿਰ ਦਾ ਨਾਮ ਦਿੱਤਾ ਸੀ, ਮਕਸਦ ਕੀ ਹੈ ਸਫਰੇ ਅਕਾਲੀ ਲਹਿਰ ਦਾ? ਮਕਸਦ ਦੱਸ ਦਿਓ ਹੁਣ। ਮਕਸਦ ਅਸੀਂ ਬਿਲਕੁਲ ਕਲੀਅਰ ਮੈਂ ਦੱਸ ਚੁੱਕਾ, ਸਰਦਾਰ ਹਰਦੀਪ ਸਿੰਘ ਜੀ ਨੇ ਵੀ ਤੁਹਾਨੂੰ ਦੱਸ ਦਿੱਤਾ ਹੈ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਸਾਡੇ ਪੁਰਖਿਆਂ ਨੇ ਬਣਾਇਆ ਸੀ, ਜਿਹਦੇ ਪ੍ਰਧਾਨ ਪਹਿਲੇ ਬਣੇ ਸਨ ਸਰਦਾਰ ਸਰਮੁਖ ਸਿੰਘ ਝਬਾਲ, ਅਤੇ ਅੱਜ ਉਹਦੇ ਪ੍ਰਧਾਨ ਆਪਣੇ ਆਪ ਨੂੰ ਕਹਿੰਦੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਉਹ ਉਹਨਾਂ ਲੀਹਾਂ ਤੋਂ ਹਟ ਚੁੱਕੇ ਨੇ, ਜਿਵੇਂ ਅੱਜ ਗਰੇਵਾਲ ਸਾਹਿਬ ਨੇ ਕਲੀਅਰ ਕਰਤਾ ਕਿ ਪਾਰਟੀ ਲਾਈਨ ਤੋਂ ਹਟ ਕੇ ਸਾਨੂੰ ਸਮਰਥਨ ਮਿਲ ਰਿਹਾ। ਤੁਸੀਂ ਕੱਢ ਲਓ, ਕੱਢ ਲਓ। ਔਰ ਮੈਂ ਇਸ ਗੱਲ ਨੂੰ ਕਹਿਣਾ ਕਿ ਅਗਰ ਗਰੇਵਾਲ ਸਾਹਿਬ ਨੇ ਐਸੀ ਕੋਈ ਗੱਲ ਕਹੀ, ਉਹ ਸਵੈਕਨ ਕਹਿ ਗਏ ਉਹਨੇ, ਕਦੇ ਵੀ ਸ਼੍ਰੋਮਣੀ ਅਕਾਲੀ ਦਲ ਪਾਰਟੀ ਲਾਈਨ ਤੋਂ ਨਹੀਂ ਹਟ ਸਕਦਾ। ਦਾ ਵਿਰੋਧ ਅੱਜ ਪਹਿਲਾਂ ਕਰਨ ਦੇ ਇਹੋ ਹੀ ਕਾਰਨ ਦੱਸ ਕੇ ਇਹਨਾਂ ਨੇ ਕਿਹਾ ਸੀ ਕਿ ਅਸੀਂ BJP ਨਾਲੋਂ ਇੱਥੇ ਦਿੱਲੀ ਦੇ ਵਿੱਚ ਚੋਣਾਂ ਤੋਂ ਵੱਖ ਹੋਏ ਹਾਂ, ਅਤੇ ਅੱਜ ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਬਿਆਨ ਕੱਢ ਲਓ, ਉਹਦੇ 'ਚ ਉਹ ਕਹਿ ਰਿਹਾ ਕਿ CA ਦੇ ਅਸੀਂ ਹੱਕ ਦੇ ਵਿੱਚ ਹਾਂ ਔਰ ਅਸੀਂ ਤਾਂ ਲੜਾਈ ਲੜਦੇ ਰਹੇ ਹਾਂ ਅਤੇ ਲੜਦੇ ਰਹਾਂਗੇ, ਕਿ CA ਵਿਰੁੱਧ ਸਾਡੀ ਕੋਈ ਗੱਲ ਨਹੀਂ ਹੈ। ਹਰਦੀਪ ਸਿੰਘ ਜੀ, ਸਵਾਲ ਇਹ ਹੈਗਾ, ਦਿੱਲੀ ਕਮੇਟੀ ਦੇ ਪ੍ਰਧਾਨ ਮਨਜਿੰਦਰ ਸਿੰਘ ਸਿਰਸਾ, ਮਿਸਟਰ ਸਿਰਸਾ, ਜਦੋਂ ਇਹ ਸਾਰੀ ਤਰੇੜ ਪੈਂਦੀ ਹੈ, ਮੈਂ ਗੱਠਜੋੜ ਟੁੱਟਣ ਦੀ ਖਬਰ ਨਹੀਂ ਦਿੱਤੀ ਸੀ, ਜਸ ਪੰਜਾਬੀ ਨੇ ਇਕੱਲੇ ਨੇ ਕਿਹਾ ਸੀ ਗੱਠਜੋੜ ਟੁੱਟਿਆ ਨਹੀਂ ਹੈਗਾ, ਅਸੀਂ ਅੱਜ ਵੀ ਉੱਥੇ ਖੜੇ ਹਾਂ। ਸਵਾਲ ਇਹ ਹੈਗਾ, ਮਨਜਿੰਦਰ ਸਿੰਘ ਸਿਰਸਾ ਨਾਲ ਜਦੋਂ ਤਰੇੜ ਵਾਲੀ ਗੱਲ ਇਹ ਆਉਂਦੀ ਹੈ ਬਾਹਰ, ਤਾਂ ਉਦੋਂ ਇਹ ਫੈਸਲਾ ਹੋ ਜਾਂਦਾ ਕਿ ਅਸੀਂ ਚੋਣਾਂ ਵਿੱਚ ਨਹੀਂ ਲੜਾਂਗੇ। ਉਸ ਤੋਂ ਬਾਅਦ ਇੱਥੇ ਪੰਜਾਬ ਦੇ ਵਿੱਚ ਕੋਰ ਕਮੇਟੀ ਦੀ ਬੈਠਕ ਹੁੰਦੀ ਹੈ, ਉੱਥੇ ਹੀ ਮਨਜਿੰਦਰ ਸਿੰਘ ਸਿਰਸਾ ਨੂੰ ਅੱਗੇ ਕੀਤਾ ਜਾਂਦਾ। ਅੱਜ ਮਨਜਿੰਦਰ ਸਿੰਘ ਸਿਰਸਾ ਮਿਸਟਰ ਨੱਡਾ ਅਤੇ ਸੁਖਬੀਰ ਬਾਦਲ ਹਰਾਂ ਦੇ ਪਿੱਛੇ ਬੈਠੇ ਸੀ।
ਮਨਿੰਦਰ ਸਿਰਸਾ ਦੀ ਕਿਤੇ ਇਸ ਪੂਰੇ ਮਾਮਲੇ 'ਚ ਬਲੀ ਤਾਂ ਨਹੀਂ ਲੈ ਲਈ ਗਈ? ਦੇਖੋ, ਮੁੱਖ ਮੁੱਦਾ ਤਾਂ ਇਹੋ ਹੈ ਕਿ ਰਾਜ ਸੱਤਾ ਕਿਵੇਂ ਲੈਣੀ ਹੈ, ਜਿਹਦੇ ਲਈ ਇਹ ਸਾਰੀਆਂ ਧਿਰਾਂ, ਇਹ ਅਕਾਲੀ ਦਲ ਜਿਹੜੇ ਕਹਿ ਲਈਏ, ਉਹ ਸ਼੍ਰੋਮਣੀ ਕਮੇਟੀ, ਦਿੱਲੀ ਕਮੇਟੀ, ਇਸ ਦੀ ਵਰਤੋਂ ਕਰਦੇ ਆਉਂਦੇ ਨੇ। ਇਹ ਉਹਨਾਂ ਵਾਸਤੇ ਹਮੇਸ਼ਾ ਸੈਕੰਡਰੀ ਨੇ। ਦੇਖੋ, ਦੋ ਚੀਜ਼, ਦੋ ਧਿਰਾਂ ਦਾ ਮੈਂ ਥੋੜ੍ਹਾ ਜਿਹਾ ਵੱਖਰਾ ਪੱਖ ਦੱਸਾਂ। ਜੇ ਅਕਾਲੀ ਦਲ ਦਾ ਮੇਨ ਮੋਟਿਵ ਹੈ, ਉਹ ਹੈ ਪਾਵਰ ਨੂੰ ਗ੍ਰੈਬ ਕਰਨਾ। ਉਹਦੇ ਲਈ ਉਹ SGPC, DSGPC, DSGMC ਇਹਨਾਂ ਦੀ ਬਲੀ ਦਿੰਦੀ ਹੈ ਹਮੇਸ਼ਾ। ਔਰ ਦੂਜੀਆਂ ਧਿਰਾਂ ਨੇ, ਉਹ ਇਹ ਹੈਗੀ ਹੈ ਕਿ ਅਸੀਂ ਹੱਥ ਜੋੜੇ, ਸਾਡੀ ਆਉਂਦੇ ਟਾਈਮ 'ਚ ਮਦਦ ਕਰ ਦਿਓ, ਸਾਨੂੰ ਦਿੱਲੀ ਕਮੇਟੀ ਦਵਾ ਦਿਓ ਅਤੇ ਸਾਨੂੰ ਸ਼੍ਰੋਮਣੀ ਕਮੇਟੀ ਦਵਾ ਦਿਓ। ਇੱਥੇ ਮੇਰਾ ਸਵਾਲ ਇਸ ਕਰਕੇ ਸੀ ਹਰਦੀਪ ਸਿੰਘ ਜੀ, ਕਿਤੇ ਪਰਦੇ ਦੇ ਪਿੱਛੇ SGPC ਅਤੇ DSGMC ਬਾਰੇ ਕੋਈ ਸਮਝੌਤਾ ਤਾਂ ਨਹੀਂ ਹੋ ਗਿਆ? ਹਾਂ, ਹੋ ਸਕਦਾ, ਇਹਦੇ 'ਚ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ। ਗੱਲ ਤਾਂ ਇਹ ਹੈ ਕਿ ਮੈਂ ਸਵਾਲ ਥੋੜ੍ਹਾ ਕਲੀਅਰ ਕਰ ਦੇਵਾਂ, ਦਰਸ਼ਕਾਂ ਨੂੰ ਸਮਝ ਆਉਣਾ ਚਾਹੀਦਾ। ਮਨਜੀਤ ਸਿੰਘ GK ਅਤੇ ਮਨਜੀਤ ਸਿੰਘ ਸਿਰਸਾ ਦੇ ਵਿਚਾਲੇ ਜਿਹੜੀ ਤਰੇੜ ਪਈ ਸੀ, ਜਿਹੜੇ ਮੁੱਦੇ 'ਤੇ ਅਲੱਗ ਅਲੱਗ ਰਾਹ ਹੋਏ ਸੀਗੇ, ਜਿਸ ਕਰਕੇ ਮਨਜੀਤ ਸਿੰਘ GK ਨੂੰ ਪਾਰਟੀ DSGMC ਪ੍ਰਧਾਨਗੀ ਤੋਂ ਪਾਸੇ ਜਾਣਾ ਪਿਆ, ਦਿੱਲੀ ਇਕਾਈ ਦੀ ਪ੍ਰਧਾਨਗੀ ਤੋਂ ਪਾਸੇ ਜਾਣਾ ਪਿਆ, ਉਹ ਸਾਰੇ ਮਾਮਲੇ ਦੇ ਵਿਚਾਲੇ, ਕੀ ਮਨਜੀਤ ਸਿੰਘ GK ਸਿਰਫ ਕੌਮ ਦੇ ਮਸਲਿਆਂ ਨੂੰ ਅੱਗੇ ਰੱਖ ਕੇ BJP ਕੋਲ ਚਲੇ ਜਾਣਗੇ? ਨਹੀਂ, ਕੋਈ ਐਸਾ ਨਹੀਂ ਹੈ। ਸਭ ਦਾ ਇਹੋ ਪਰਪਸ ਹੈ, ਇਹਨਾਂ ਇਹ ਜਿਹੜੀਆਂ ਧਿਰਾਂ ਹੈਗੀਆਂ ਨੇ, ਕਿ ਕਿਸੇ ਤਰੀਕੇ ਨਾਲ ਅਸੀਂ ਮੁੜ ਆਪਣੀ ਉਹ ਥਾਂ 'ਤੇ ਆ ਸਕੀਏ। ਉਹਦੇ ਲਈ ਉਹ ਕੁਝ ਵੀ ਕਰਨ ਨੂੰ ਤਿਆਰ ਹੋਏ ਪਏ ਨੇ। ਮੈਂ ਇਸੇ ਵਜ੍ਹਾ ਕਰਕੇ ਹੀ ਤੱਕਿਆ ਕਿ ਮੈਂ ਕਿਹਾ ਕੱਖੋਂ ਹੌਲੇ ਹੋ ਚੁੱਕੇ ਨੇ ਉਹ। ਇਹਨਾਂ ਦਾ ਪਰਪਸ ਇਕੱਲਾ ਪਾਵਰ ਲੈਣਾ ਹੈਗਾ, ਪਾਵਰ ਦੇ ਲਈ ਸਭ ਕੁਛ, ਸਭ ਕਾਸੇ ਦੀ ਬਲੀ ਦੇ ਸਕਦੇ ਨੇ, ਭਾਵੇਂ ਸਰਸਾ ਦੀ ਦੇਣੀ ਪਵੇ ਅਤੇ ਭਾਵੇਂ ਕਿਸੇ ਵੇਲੇ ਜੇ GK ਦੀ ਦੇਣੀ ਪਈ ਹੈ। ਕੱਲ੍ਹ ਕਿਸੇ ਵੇਲੇ ਉਹ GK ਦੇ ਵੀ ਤਾਂ ਇਸੇ ਤਰੀਕੇ ਖੈਰ ਖੁਆ ਸੀ ਇਹ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਹੈ, ਉਹ ਅੱਜ ਮਨਜਿੰਦਰ ਸਿੰਘ ਸਿਰਸਾ ਨੂੰ ਵੀ ਪਾਸੇ ਕਰ ਦੇਗੀ ਅਤੇ ਕੋਈ ਦੂਜੀ ਧਿਰ ਨੂੰ ਅਗਰ ਕਿਸੇ ਵੱਡੇ ਦੇ ਕਿਸੇ ਤੋਂ ਉਹ ਅੱਗੇ ਲੈ ਆਏਗੀ। ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ, ਬਹੁਤੀ ਵੱਡੀ ਗੱਲ ਨਹੀਂ ਹੈਗੀ। ਹਰਦੀਪ ਸਿੰਘ ਹੋਰਾਂ ਨੂੰ ਬਹੁਤ ਵੱਡੀ ਗੱਲ ਨਹੀਂ ਲੱਗਦੀ ਇਹ, ਪਰ ਇਸੇ ਹਲਕਿਆਂ ਵਿੱਚ ਵੱਡੀ ਗੱਲ ਮੰਨੀ ਜਾਵੇਗੀ। ਸ਼੍ਰੋਮਣੀ ਕਮੇਟੀ ਅਤੇ ਦਿੱਲੀ ਕਮੇਟੀ ਦੇ ਲਈ ਕੋਈ ਪਰਦੇ ਪਿੱਛੇ ਕੁਛ ਚੱਲ ਤਾਂ ਨਹੀਂ ਰਿਹਾ ਹੈਗਾ, ਕਿਉਂਕਿ ਦਿੱਲੀ ਕਮੇਟੀ ਦੀਆਂ ਇਲੈਕਸ਼ਨਸ ਆ ਜਿਹੜੀਆਂ ਉਹ ਅਗਲੇ ਸਾਲ ਡਿਊ ਹੈਗੀਆਂ, ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਸ ਡਿਊ ਹੈਗੀਆਂ, ਪਰ ਕਾਨੂੰਨੀ ਦਾਅ ਪੇਚਾਂ ਦੇ ਵਿਚਾਲੇ ਉਸ ਨੂੰ ਰੋਕਿਆ ਗਿਆ ਹੈਗਾ। ਹੁਣ ਸਵਾਲ ਇਹ ਆ ਗਿਆ ਹੈਗਾ ਕਿ ਸੁਖਦੇਵ ਸਿੰਘ ਢੀਂਡਸਾ ਜੇ ਵਾਰ ਵਾਰ ਸ਼੍ਰੋਮਣੀ ਕਮੇਟੀ 'ਤੇ ਸਵਾਲ ਚੁੱਕਦੇ ਪਏ ਆ, ਕਿ ਸੁਖਦੇਵ ਸਿੰਘ ਢੀਂਡਸਾ ਭਾਜਪਾ ਲੀਡਰਸ਼ਿਪ 'ਤੇ ਦਬਾਅ ਪਾ ਕੇ ਕਿ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਰਵਾਉਣ ਦਾ ਰਾਹ ਜਲਦੀ ਖੋਲ੍ਹ ਲੈਣਗੇ? ਕੀ ਮਨਜੀਤ ਸਿੰਘ GK ਦੀ BJP ਨਾਲ ਨੇੜਤਾ, ਕੀ ਦਿੱਲੀ ਕਮੇਟੀ ਦੇ ਵਿੱਚ ਅਗਲੇ ਸਾਲ ਹੋਣ ਵਾਲੀਆਂ ਚੋਣਾਂ ਦੇ ਲਈ ਕੋਈ ਨਵਾਂ ਰਾਹ ਲੱਭ ਲੈਣਗੇ? ਇਸ ਸਭ ਦੇ ਵਿਚਾਲੇ ਸ਼੍ਰੋਮਣੀ ਅਕਾਲੀ ਦਲ, ਜਿਹੜਾ ਬਾਦਲ ਪਰਿਵਾਰ ਜਿਸ 'ਤੇ ਕਾਬਜ਼ ਹੈਗਾ, ਉਹ ਕਿੱਥੇ ਖੜਾ ਮਹਿਸੂਸ ਆਪਣੇ ਆਪ ਨੂੰ ਕਰਦਾ ਹੈਗਾ? ਬ੍ਰੇਕ ਬਾਅਦ ਵਾਪਸ ਆ ਕੇ ਇਹ ਸਵਾਲ ਹੋਵੇਗਾ ਜ਼ਰੂਰ। ਹਰਿਆਣਾ, ਦਿੱਲੀ ਦੇ ਵਿੱਚ ਪਈ ਤਰੇੜ, ਅਤੇ ਹੁਣ ਪੰਜਾਬ ਵਿੱਚ ਕੀ 2022 ਵਿੱਚ ਕੋਈ ਨਵਾਂ ਹੋਵੇਗਾ ਪੇੜ? ਬ੍ਰੇਕ ਬਾਅਦ ਵਾਪਸ ਆ ਰਿਹਾ। ਵੱਡਾ ਸਵਾਲ ਅਸੀਂ ਕੋਈ ਪੁੱਛ ਰਹੇ ਹਾਂ, ਅਕਾਲੀਆਂ ਨੂੰ ਵੰਡ ਕੇ ਭਾਜਪਾ ਸਿੱਖ ਸਿਆਸਤ ਵਿੱਚ ਕਿਹੜੇ ਗੱਠਜੋੜ ਦੀ ਤਿਆਰੀ 'ਚ ਲੱਗੀ ਹੈ? ਮਾਲੀ ਸਾਹਿਬ, ਇਸ ਜੋ ਸਭ ਕੁਝ ਹੋਇਆ, ਮੈਂ ਇਸ ਨੂੰ ਇਕੱਲਾ ਦਿੱਲੀ ਤੱਕ ਸੀਮਤ ਰੱਖ ਕੇ ਨਹੀਂ ਦੇਖਣਾ ਚਾਹੁੰਦਾ ਗਾ। ਦਿੱਲੀ ਤੋਂ ਇੱਕ ਪਿੱਚ ਤਿਆਰ ਕੀਤੀ ਗਈ, ਉਸ ਪਿੱਚ 'ਤੇ ਇਸ ਤੋਂ ਬਾਅਦ ਖੇਡਿਆ ਜਾਵੇਗਾ। ਸਵਾਲ ਇਹ ਹੈਗਾ ਮਾਲੀ ਸਾਹਿਬ, ਇਸ ਸਭ ਦੇ ਵਿੱਚ ਵੱਡੇ ਪਲੇਅਰ ਮਿਸਟਰ ਢੀਂਡਸਾ ਨੇ ਜਾਂ ਕੋਈ ਹੋਰ ਹੈ? ਨਹੀਂ, ਇਹ ਸਾਰੇ ਕਸਬੇ ਵਿੱਚ ਜੇ ਤੁਸੀਂ ਦੇਖਦੇ ਹੋ ਵੱਡਾ ਪਲੇਅਰ ਆ ਜਿਹੜੀ ਭਾਰਤੀ ਜਨਤਾ ਪਾਰਟੀ ਆ ਅਤੇ RSS ਆ, ਇਹ ਬਾਕੀ ਕੋਈ ਪਲੇਅਰ ਪਲੂਅਰ ਨਹੀਂ ਰਹੇ। ਇਹਨਾਂ ਦੀ ਹੋਂਦ ਆ ਜਿਹੜੀ ਉਹ ਬਹੁਤ ਹਲਕੀ ਹੋਈ ਹੋਈ ਆ, ਇਸੇ ਕਰਕੇ ਆ ਨਾ ਵੀ ਉਹਨਾਂ ਨੂੰ ਪਤਾ ਲੱਗ ਗਿਆ। BJP RSS ਜੇ ਤੁਸੀਂ ਪਹਿਲਾਂ ਵੀ ਕਿਹਾ ਸੀਗਾ ਕਿ ਡਿਵਾਈਡ ਐਂਡ ਰੂਲ ਵਾਲੀ ਨੀਤੀ 'ਤੇ ਕੰਮ ਕਰਦੀ ਪਈ ਹੈਗੀ ਹੈ, ਸਵਾਲ ਇਹ ਹੈਗਾ ਕਿ ਜੇ ਉਹਨਾਂ ਨੇ ਆਪਦੀ ਇਸ ਨੀਤੀ ਨੂੰ ਕਾਮਯਾਬ ਬਣਾਉਣਾ ਤਾਂ ਕੋਈ ਲੀਡਰ ਤਾਂ ਚੁਣਨਾ ਪਊਗਾ ਨਾ? ਮਨਜੀਤ ਸਿੰਘ GK ਚੁਣੇ ਗਏ, ਸੁਖਦੇਵ ਸਿੰਘ ਢੀਂਡਸਾ ਚੁਣੇ ਗਏ, ਮਨਜੀਤ ਸਿੰਘ ਸਿਰਸਾ ਚੁਣੇ ਗਏ, ਕੌਣ ਚੁਣਿਆ ਗਿਆ? ਕੋਈ ਤਾਂ ਹੈ। RSS ਆ ਨਾ ਜੀ ਜਿਹੜੇ, ਉਹ ਕਿਸੇ ਕਾਲਣੇ 'ਚ ਆਪਣੇ ਅੰਡੇ ਨਹੀਂ ਰੱਖਦੀ, ਉਹ ਕਈ ਆਲਣਿਆਂ 'ਚ ਉਹਨਾਂ ਦੇ ਅੰਡੇ ਹੁੰਦੇ ਨੇ, ਹੌਲੀ ਹੌਲੀ ਜਦੋਂ ਸਮਾਂ ਆਉਂਦਾ ਫਿਰ ਉਹਦੇ ਵਿੱਚ ਉਹ ਡਾਇਰੈਕਸ਼ਨ ਇੱਕ ਲੈਂਦੇ ਨੇ ਜਾਂ ਦਿੰਦੇ ਨੇ। ਗਰੇਵਾਲ ਸਾਹਿਬ ਤੁਹਾਡੀ ਗੱਲ ਨਾਲ ਇਤਫਾਕ ਰੱਖਦੇ ਪਏ, ਮੁਸਕਰਾ ਰਹੇ ਆ, ਕਹਿੰਦੇ ਹਾਂ ਵਾਕਈ ਇਹ ਨਹੀਂ। ਚਲੋ ਗਰੇਵਾਲ ਸਾਹਿਬ ਸਹਿਮਤ ਹੋਣ ਨਾ ਹੋਣ ਅੱਡੀ ਗੱਲ ਆ, ਆਪਦੇ ਵਿਚਾਰ ਨੇ। ਸੋ ਇਸ ਕਰਕੇ ਅਕਾਲੀ ਦਲ ਦੀ ਜਿਹੜੀ ਹਾਲਤ ਪਾਣੀਓਂ ਪਤਲੀ ਹੋਈ ਹੋਈ ਆ ਪੰਜਾਬ ਦੇ ਵਿੱਚ ਵੀ, ਦਿੱਲੀ ਦੇ ਵਿੱਚ ਵੀ, ਕਿਉਂਕਿ ਆਪਦੇ ਮੂਲ ਨਾਲੋਂ ਟੁੱਟੇ ਹੋਏ ਨੇ। ਇਸੇ ਕਰਕੇ ਇਹਨਾਂ ਦਾ ਮਨ ਹੋਰ ਆ, ਮੁੱਖ ਹੋਰ ਆ, ਜਿਵੇਂ ਬਾਬਾ ਨਾਨਕ ਨੇ ਕਿਹਾ ਜਿਨ ਮੱਖ ਮਨ ਹੋਰ ਮੁੱਖ ਹੋਰ ਸੋ ਕਾਂਢੇ ਕੱਚੇ ਆ। ਠੀਕ ਆ, ਪੈਨਲ ਦੇ ਵਿੱਚ ਸਿਆਸੀ ਲੀਡਰ ਆਉਂਦੇ ਨੇ, ਪਾਰਟੀ ਨੂੰ ਡਿਫੈਂਡ ਕਰਦੇ ਨੇ, ਪਰ ਸਭ ਨੂੰ ਇਹ ਪਤਾ ਨਾ ਜੀ ਗੱਠਜੋੜ ਕਹਿੰਦੇ ਇਸ ਕਰਕੇ ਟੁੱਟ ਗਿਆ ਵੀ ਕਿਉਂਕਿ ਜੀ ਸਾਡਾ ਅਸੂਲੀ ਸਟੈਂਡ ਆ, ਅਸੀਂ ਬਾਬੇ ਨਾਨਕ ਦੇ ਫਲਸਫੇ ਦੇ ਧਾਰਨੀ ਆ, ਸਰਬੱਤ ਦੇ ਭਲੇ ਦੀ, ਮੁਸਲਮਾਨਾਂ ਨੂੰ ਸ਼ਾਮਿਲ ਕਰਨਾ ਚਾਹੀਦਾ। ਇਹਦੇ ਵਿੱਚ ਸਾਨੂੰ ਕਿਹਾ ਗਿਆ ਵੀ ਇਹਦੇ ਬਾਰੇ ਵਾਪਸ ਲਓ ਜਾਂ ਇਹਨੂੰ ਪ੍ਰਚਾਰੇ ਕਰੋ, ਅਸੀਂ ਅੱਖਾਂ ਦੀ ਸਭ ਕੁਝ ਛੱਡ ਦਾਂਗੇ, 4 ਸੀਟਾਂ ਦੀ ਵੀ ਕੁਰਬਾਨੀ ਦੇ ਦਾਂਗੇ, ਅਸੀਂ ਸਿਧਾਂਤ ਨਹੀਂ ਛੱਡਣਾ। ਤੇ ਹੁਣ ਪ੍ਰਚਾਰ ਕਿਵੇਂ ਹੋਊ ਜੀ? ਹੁਣ ਤਾਂ ਉਹਨਾਂ ਨੇ ਕਹੀ ਦਿੱਤਾ ਨਾ ਸ਼ਾਹੀਨ ਬਾਗ ਆ ਜਿਹੜਾ ਪਾਕਿਸਤਾਨ ਆ, ਹੁਣ ਤਾਂ ਉਹਨਾਂ ਨੇ ਕਹੀ ਦਿੱਤਾ ਨਾ ਵੀ 8 ਤਰੀਕ ਨੂੰ ਜਿਹੜਾ ਮੈਚ ਆ ਹਿੰਦੁਸਤਾਨ 'ਚ ਪਾਕਿਸਤਾਨ 'ਚ ਹੋਣਾ। ਹੁਣ ਤਾਂ ਜਿਹੜੇ ਸਟਾਰ ਪ੍ਰਚਾਰਕ ਨੇ, ਅੱਜ 2 ਸਟਾਰ ਪ੍ਰਚਾਰਕਾਂ 'ਤੇ
ਪਾਬੰਦੀ ਲਾਤੀ ਇਲੈਕਸ਼ਨ ਕਮਿਸ਼ਨ ਨੇ, ਜਿਹੜੇ ਕਹਿੰਦੇ ਸੀ ਇੱਕ ਮਹੀਨੇ ਦੇ ਵਿੱਚ ਸਾਰੀਆਂ ਮਸਜਿਦਾਂ ਢਾਰਾਂਗੇ, ਜਿਹੜਾ ਇਹ ਗੱਲਾਂ ਤੇ ਹੁਣ ਕਿਹੜੇ ਮੂੰਹ ਨਾਲ ਉੱਥੇ ਸਰਬੱਤ ਜੇ ਭੱਲੇ ਦਾ ਆਪਦੀ ਗੱਲ। ਅਸਲ 'ਚ ਜੀ ਸੱਤਾ ਦੀ ਪ੍ਰਾਪਤੀ ਆ, ਦੂਜਾ ਜਿਹੜੀ ਮਾਇਆਧਾਰੀ ਆ ਨਾ ਜੀ, ਜਿਹੜਾ ਇੰਨਾ ਸਮਾਨ ਇਕੱਠਾ ਹੋਇਆ ਹੋਇਆ ਉਹਨੂੰ ਸਾਂਭਣ ਦੀ ਗੱਲ ਵੀ ਆ, ਉਹਦੀ ਰੱਖਿਆ ਕਰਨ ਦੀ ਵੀ ਗੱਲ ਆ। ਸੁਖਵੀਰ ਹੁਣ ਕੋਈ ਆਮ ਨੀਤੀਵਾਨ ਨਹੀਂ, ਉਹ ਕਾਰਪੋਰੇਟ ਹਾਊਸ ਆ ਇੱਕ ਵੱਡਾ, ਜਦੋਂ ਕਿਤੇ ਇਹਨਾਂ ਦੇ ਚਿੱਠੇ ਖੋਲਣਗੇ। ਇਹ ਤਾਂ ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਨਾ ਜੀ 2007 'ਚ ਇੱਕ ਢੇਰ ਲਾ ਲਿਆ ਸੀ ਫਾਈਲਾਂ ਦਾ, ਬਾਦਲ ਨਾਲ ਬਹਿਸ ਕੀਤੀ ਸੀ ਵੀ ਪੰਜਾਬ ਦੇ ਹਾਲਤ ਬਾਰੇ ਬਹਿਸ ਕਰੀਏ, ਜਦੋਂ ਮਾੜੀ ਜਿਹੀ ਗੱਲ ਕਰਦੇ ਉਹ ਫਾਈਲਾਂ ਵੱਲ ਉਂਗਲ ਕਰ ਦਿੰਦਾ, ਬਾਦਲ ਸਾਹਿਬ ਆਹ ਪਿਆ ਤੁਹਾਡਾ ਸਾਰਾ। ਸੋ ਭਾਜਪਾ ਦੇ ਹੱਥ, ਈਡੀ ਦੇ ਹੱਥ 'ਚ ਬਹੁਤ ਇਹੋ ਜਿਹਾ ਕੁਛ ਹੈਗਾ ਜਿਹੜਾ ਇਹਨਾਂ ਨੂੰ ਕੰਬਣ ਲਾ ਦਿੰਦਾ, ਇਹਨਾਂ ਦੀ ਹਿੰਮਤ ਨਹੀਂ। ਤੁਸੀਂ ਕਹਿਣਾ ਚਾਹ ਰਹੇ ਹੋ ਕਿ ਬਾਦਲ ਪਰਿਵਾਰ ਦੀ ਭਾਜਪਾ ਨਾਲ ਜਾਣਾ ਮਜਬੂਰੀ ਹੈ? ਬਿਲਕੁਲ ਬਿਲਕੁਲ, ਕੋਈ ਰਾਏ ਨਹੀਂ। ਦੂਜੀ ਗੱਲ ਮੈਂ ਕਹਿੰਦਾ ਇੱਕ ਮਿੰਟ ਪਲੀਜ਼, ਭਾਜਪਾ ਦੀ ਵੀ ਇਹ ਮਜਬੂਰੀ ਆ ਵੀ ਇਹ ਸਾਰੇ ਖੇਡਣੇ ਖੰਡਾ ਕੇ ਇਹਨੇ ਇਕੱਠੇ ਕਰਨੇ ਆ, ਕਿਉਂਕਿ ਢੀਂਡਸਾ ਸਾਹਿਬ ਦਾ ਤਾਂ ਪਲੈਨ ਇਹ ਆ ਵੀ ਅਸੀਂ ਅਕਾਲੀ ਦਲ ਨੂੰ ਮਜ਼ਬੂਤ ਕਰਨਾ, ਇੱਕ ਬਣਾਉਣਾ, ਸਹੀ ਲੀਹਾਂ 'ਤੇ ਲਿਆਉਣਾ। ਸ਼੍ਰੋਮਣੀ ਕਮੇਟੀ ਆ ਜਿਹੜੀ, ਉਹਦੇ ਉਹਨੂੰ ਅਸੀਂ ਸਿਆਸਤ ਤੋਂ ਵੱਖ ਕਰਨਾ, ਸਿਆਸਤਦਾਨਾਂ ਤੋਂ ਵੱਖ ਕਰਨਾ। ਸੋ ਇਹ ਇਸ ਕਰਕੇ ਚਲੋ ਤੁਸੀਂ ਮੈਨੂੰ ਮੇਰੇ ਸਵਾਲ ਦਾ ਜਵਾਬ ਦੇ ਦਿੱਤਾ, ਢੀਂਡਸਾ ਸਾਹਿਬ ਵੱਡੇ ਪਲੇਅਰ ਆ। ਗਰੇਵਾਲ ਸਾਹਿਬ, ਢੀਂਡਸਾ ਸਾਹਿਬ ਹੁਣ ਤੁਹਾਨੂੰ ਵੱਡੇ ਲੱਗਦੇ ਆ ਜਾਂ ਬਾਦਲ ਸਾਹਿਬ ਵੱਡੇ ਲੱਗਦੇ? ਦੇਖੋ ਇਹਦੇ 'ਚ ਜੋ ਅੱਜ ਹੋ ਰਿਹਾ ਨਾ, ਇਹਦੇ 'ਚ ਕਿਸੇ ਦੇ ਵੀ ਵੱਡੇ ਛੋਟੇ ਵਾਲੀ ਗੱਲ ਨਹੀਂ। ਜਿਹੜੀ ਗੱਲ ਮੈਂ ਪਹਿਲਾਂ ਵੀ ਕਹੀ ਸੀ ਕਿ ਸਿੱਖ ਕੌਮ ਜਿਹੜੀ ਆ ਉਹਨੇ, ਚਲੋ ਆਪਾਂ ਮਸਲਿਆਂ ਤੇ ਆ ਜੀ, ਗੱਲ ਤਾਂ ਸੁਣ ਲਓ, ਬੋਲੋ ਬੋਲੋ, ਤੁਸੀਂ ਬੋਲਣ ਹੀ ਦਿੰਦੇ? ਨਹੀਂ ਮੈਂ ਮਸਲੇ ਤੇ ਆ ਰਿਹਾ ਨਾ, ਮਸਲੇ ਅਸਲ ਮਸਲੇ ਤੇ ਆ ਰਿਹਾ। ਸਿੱਖ ਕੌਮ ਨੇ ਪਾਰਟੀ ਲਾਈਨ ਤੋਂ ਹਟ ਕੇ ਸਿੱਖਾਂ ਦੇ ਹਿੱਤ ਦੇਖੇ ਆ, ਤੇ ਉਹ ਹਿੱਤ ਜਿਹੜੇ ਆ ਉਹ ਮੋਦੀ ਜੀ ਦਿਖਾਈ ਦੇ ਰਹੇ ਆ, ਭਾਰਤੀ ਜਨਤਾ ਪਾਰਟੀ ਦਿਖਾਈ ਦੇ ਰਹੀ ਹੈ। ਮੈਨੂੰ ਸਵਾਲ ਜਦੋਂ ਢੀਂਡਸਾ ਸਾਹਿਬ ਇਲਜ਼ਾਮ ਲਾਉਂਦੇ ਆ ਕਿ SCPC ਦੇ ਵਿੱਚ ਉਸ ਖਜ਼ਾਨੇ ਦੇ ਵਿੱਚ ਘੁਟਾਲੇ ਹੋ ਰਹੇ ਆ, ਬੀਜੇਪੀ ਇਸ ਨਾਲ ਸਹਿਮਤ ਹੈ ਢੀਂਡਸਾ ਸਾਹਿਬ ਜੋ ਕਹਿ ਰਹੇ ਹੈ? ਦੇਖੋ ਮੈਂ ਇੱਕ ਚੀਜ਼ ਕਹਿਣਾ, ਮੈਂ ਢੀਂਡਸਾ ਸਾਹਿਬ ਦੀ ਗੱਲ ਨਾਲ ਨਹੀਂ ਸਹਿਮਤ, ਪਰ ਇਹ ਗੱਲਾਂ ਜਦੋਂ ਅਸੀਂ ਕਹਿੰਦੇ ਹਾਂ ਨਾ, ਤਾਂ ਇਹ ਸਿੱਖਾਂ ਦੀ ਸ਼ਰਧਾ ਜਿਹੜੀ ਆ ਗੁਰਦੁਆਰਾ ਸਾਹਿਬਾਨ ਦੇ ਵਿੱਚ, ਗੁਰੂਆਂ ਦੇ ਵਿੱਚ, ਉਹਦੇ 'ਚ ਇਹ ਜਿਹੜਾ ਇਹ ਇੱਦਾਂ ਦੀਆਂ ਗੱਲਾਂ ਬਾਹਰ ਨਹੀਂ ਬੋਲਣੀਆਂ ਚਾਹੀਦੀਆਂ। ਜੇ ਕੋਈ ਗੱਲ ਹੋਵੇ ਤਾਂ ਢੀਂਡਸਾ ਸਾਹਿਬ ਰੱਖ ਸਕਦੇ ਆ, ਕੰਪਲੇਂਟ ਦੇ ਸਕਦੇ ਆ, ਉਹਦੀ ਜਾਂਚ ਕਰਵਾ ਸਕਦੇ ਆ। ਮਨਜੀਤ ਸਿੰਘ GK ਨੂੰ ਜਿਹੜੇ ਇਲਜ਼ਾਮਾਂ ਦੇ ਤਹਿਤ ਬਾਹਰ ਕੀਤਾ ਗਿਆ, ਕਥਿਤ ਇਲਜ਼ਾਮਾਂ ਦੇ ਤਹਿਤ, ਮਨਜੀਤ ਸਿੰਘ GK 'ਤੇ ਲੱਗੇ ਇਲਜ਼ਾਮਾਂ 'ਤੇ BJP ਦਾ ਕੀ ਸਟੈਂਡ ਹੈ? ਦੇਖੋ BJP ਕਿਸੇ ਦੇ ਵੀ ਧਾਰਮਿਕ ਮਸਲਿਆਂ 'ਚ ਕਿਤੇ ਦਖਲ ਨਹੀਂ ਦਿੰਦੀ, ਇਹ BJP ਦੀ ਆਪਣੀ ਪੋਲਿਸੀ ਆ, ਔਰ ਅਸੀਂ ਹਰ ਕਿਸੇ ਨੂੰ ਆਪਣਾ ਆਪਣਾ ਧਰਮ ਚਲਾਉਣ ਦੀ, ਆਪਣੀ ਗੱਲ ਕਹਿਣ ਦਾ ਅਧਿਕਾਰ ਆ, ਉਹ ਕਹਿੰਦੇ ਆ, ਅਸੀਂ ਨਹੀਂ ਦਖਲ ਅੰਦਾਜ਼ੀ ਕਰਦੇ ਕਿਸੇ ਵੀ ਮਸਲਿਆਂ 'ਚ ਕਿਸੇ ਵੀ ਧਾਰਮਿਕ। ਰਜੀਵ ਸਿੰਘ ਜੀ, BJP ਧਾਰਮਿਕ ਮਸਲਿਆਂ ਵਿੱਚ ਦਖਲ ਅੰਦਾਜ਼ੀ ਨਹੀਂ ਕਰਦੀ, ਤੁਸੀਂ ਕਹਿ ਰਹੇ ਹੋ RSS ਦੇ ਪਿੱਛੇ? ਦੇਖੋ ਗੱਲ ਹੈ ਕਿ ਜਿਹੜੇ ਤਾਂ ਅਕਾਲੀ ਦਲ, ਭਾਵੇਂ ਜੀ ਢੀਂਡਸਾ ਸਾਹਿਬ ਅੱਜ ਗੋਬਿੰਦ ਸਿੰਘ ਲੌਂਗੋਵਾਲ ਨੂੰ ਕਹਿ ਰਹੇ ਨੇ ਕਿ ਬਈ ਜੀ ਇਹ ਚੀਜ਼ਾਂ ਕਰਪਸ਼ਨ ਦੇ ਜਿਹੜੇ ਮੁੱਦੇ ਨੇ ਉਹ ਲਿਆ ਰਹੇ ਨੇ ਢੀਂਡਸਾ। ਆਪਣਾ 4 ਦਿਨ ਪਹਿਲਾਂ ਪ੍ਰੋ ਗੋਬਿੰਦ ਸਿੰਘ ਲੌਂਗੋਵਾਲ ਜਿਹੜੇ ਲੋਕ ਸੀ ਉਹਨਾਂ ਨੇ ਢੀਂਡਸਾ ਸਾਹਿਬ ਦੇ ਬਾਰੇ, ਮਸਤੂਆਣਾ ਗੁਰਦੁਆਰੇ ਦੇ ਬਾਰੇ ਗੱਲ ਕੀਤੀ ਹੈ। ਜਿਹੜੇ ਤਾਂ ਅਕਾਲੀਆਂ ਦੀ, ਫਿਰ ਮੈਂ ਇੱਥੇ ਕਹਾਂ ਕਿ ਜੋ ਸਿੱਖਾਂ ਦੀ ਅਤੇ ਅਕਾਲੀ ਲੀਡਰਸ਼ਿਪ ਦੀ ਜਿਹੜੀ ਹਾਲਤ ਬਣ ਚੁੱਕੀ ਹੈ, ਉਹ ਤਾਂ ਮੋਨੀਟਰੀ ਇਸ਼ੂਜ਼ ਦੇਖ ਰਹੇ ਨੇ। BJP ਦੀ ਸੋਚ ਇਹਨਾਂ ਤੋਂ ਕਿਤੇ ਵੱਡੀ ਹੈ। ਉਹ ਕਹਿੰਦੇ ਨੇ ਤੁਸੀਂ ਲੁੱਟ ਸੁੱਟ ਕਰਨੀ ਹੈ, ਆਪਸ 'ਚ ਰਲ ਮਿਲ ਕੇ ਕਰਦੇ ਰਹੋ ਜੋ ਕਰਨਾ, ਅਸੀਂ ਤਾਂ ਤੁਹਾਨੂੰ ਆਈਡੀਓਲੋਜੀਕਲੀ ਗਰਕ ਕਰਨਾ। ਔਰ ਆਈਡੀਓਲੋਜੀਕਲੀ ਗਰਕ ਕਰਨ ਦੇ ਵਿੱਚ ਜਿਹੜਾ ਸਭ ਉਹਨਾਂ ਦਾ ਟਾਰਗੇਟ, ਉਹਨਾਂ ਦਾ ਜਿਹੜਾ ਮੋਟਿਵ ਜਿਹੜਾ ਹੈਗਾ, ਉਹਨਾਂ ਦਾ ਜਿਹੜਾ ਫੋਕਸ ਆ, ਉਹ ਦੇ ਆਰ ਵੈਰੀ ਮੱਚ ਕਲੀਅਰ ਇਨ ਟੂ ਦੈਟ। ਸੋ ਜੇ ਤੁਸੀਂ ਇਹ ਕਹਿ ਰਹੇ ਹੋ ਕਿ ਵਿਚਾਰਕ ਤੌਰ 'ਤੇ ਜਾਂ ਸਿਧਾਂਤਕ ਤੌਰ 'ਤੇ ਹਾਂ BJP ਦਾ ਮੋਟਿਵ ਹੈ ਕਿ ਅਕਾਲੀ ਦਲ ਨੂੰ ਮਾਰਨਾ ਹੈ, ਬਿਲਕੁਲ ਨਹੀਂ। ਇੱਕ ਸਵਾਲ ਸੁਣੋ, ਇਹਦੇ ਮਤਲਬ ਢੀਂਡਸਾ ਸਾਹਿਬ, ਮਿਸਟਰ ਸਿਰਸਾ, ਬਾਦਲ, ਜੋ ਵੀ ਇਹ ਇਸ ਪੂਰੇ ਖੇਡ ਦੇ ਵਿੱਚ, ਸਿਆਸੀ ਖੇਡ ਦੇ ਮੋਹਰੇ, ਹਾਂ, ਉਹਨਾਂ ਸਭ ਦਾ ਸਿਧਾਂਤ ਆ ਜਿਹੜਾ ਉਹ ਵੀ ਖਤਮ ਕਰਨਾ, ਉਹਨਾਂ ਦੀ ਵਿਚਾਰਧਾਰਾ ਵੀ ਖਤਮ ਕਰਨਾ? ਸਿਧਾਂਤ ਦੇਖੋ, ਇਹ ਸਾਰੀ ਖੇਡ ਦੇ ਵਿੱਚ ਕਿਤੇ ਸਿਧਾਂਤ ਨਹੀਂ ਹੈ। ਮੈਂ ਸਪਸ਼ਟ ਸਿਧਾਂਤ ਹੈ ਨਹੀਂ, ਸਪਸ਼ਟ ਹੈ ਇਸ ਗੱਲ ਦੇ, ਠੀਕ, ਕੋਈ ਕਿਤੇ ਸਿਧਾਂਤ ਨਹੀਂ ਹੈ। ਇਹ ਤੇ ਜਸਟ ਇੱਕ ਜਿਹੜੀ ਪਾਵਰ ਦੀ ਲੜਾਈ ਹੈ, ਉਹਨਾਂ ਨੂੰ ਇਉਂ, ਸਾਰੇ ਪੰਜਾਬ ਦੀ ਪੋਲੀਟਿਕਸ ਜਾਣਨ ਵਾਲੇ ਉਹਨਾਂ ਨੂੰ ਪਤਾ ਹੈ ਕਿ ਪੰਥਕ ਪੋਲੀਟਿਕਸ ਦਾ ਪੰਜਾਬ ਪੋਲੀਟਿਕਸ ਦੇ ਵਿੱਚ ਇੱਕ ਬਹੁਤ ਅਹਿਮ ਸਥਾਨ ਹੈ। ਜਿਹਦੇ ਕੋਲ SGPC ਹੋਏ ਤੇ ਉਹ ਜਿਹੜਾ ਹੈ ਪੰਜਾਬ ਦੀ ਸਰਕਾਰ, ਪੰਜਾਬ ਦੀ ਸੱਤਾ ਦੇ ਉੱਤੇ ਆ ਸਕਦਾ ਹੈ। ਇਸ ਕਰਕੇ ਅਕਾਲੀ ਦਲ ਦੇ ਬਾਰੇ ਇਹ ਗੱਲ ਚੱਲੀ ਆਉਂਦੀ ਹੈ ਕਿ ਜਦੋਂ ਤੱਕ ਇਹਨਾਂ ਦੇ ਕੋਲ ਪ੍ਰੈਜ਼ੈਂਟ ਅਕਾਲੀ ਦਲ ਹੈਗਾ ਇਹਦੇ ਕੋਲ, ਜਾਂ ਬਾਦਲਸ ਦੇ ਕੋਲ, ਜਦੋਂ ਤੱਕ ਪੰਥਕ ਪੱਖ ਜਿਹੜਾ ਮਜ਼ਬੂਤ ਆ ਉਦੋਂ ਤੱਕ ਦੂਜੀ ਧਿਰ ਨਹੀਂ ਆ ਸਕਦੀ। ਔਰ BJP ਵੀ ਕਹੀਏ ਕਿ BJP ਵੀ ਮੁੱਦਤ ਤੋਂ ਅਗਰ ਪੰਜਾਬ ਦੇ ਵਿੱਚ ਅਗਰ ਆਪਣੀ ਰੀਜਨਲ ਪਾਰਟੀ ਨੂੰ ਖਤਮ ਕਰਕੇ ਉਹ ਸੈਂਟਰਲ ਪਾਰਟੀ ਨੂੰ ਨਹੀਂ ਲਿਆ ਸਕੀ, ਜਿਹੜੀ ਉਸਨੇ ਆਲ ਓਵਰ ਇੰਡੀਆ ਹਮੇਸ਼ਾ ਕੀਤਾ ਹੈ ਕਿ 1 ਜਾਂ 2 ਇਲੈਕਸ਼ਨਸ ਉੱਥੇ ਦੀ ਰੀਜਨਲ ਪਾਰਟੀ ਨਾਲ ਲੜ ਕੇ ਉਸ ਤੋਂ ਬਾਅਦ ਜਿਹੜਾ ਹੈ ਉਹ ਆ ਪਾਉਂਦੇ ਨੇ, ਇੱਥੇ ਨਹੀਂ ਕਰ ਸਕੀ, ਇਹ ਵੀ ਉਹਨਾਂ ਨੂੰ ਲੱਗਦਾ। ਔਰ ਲੰਬੇ ਸਮੇਂ ਤੋਂ ਮੈਂ ਕਹਾਂ ਕਿ BJP ਦੀ ਪੋਲਿਸੀਜ਼ ਨੂੰ ਇੰਪਲੀਮੈਂਟ ਕਰਦਿਆਂ ਹੋਇਆਂ ਹੀ ਅਕਾਲੀ ਦਲ ਜਿਹੜਾ ਹੈ ਉਹ ਕਮਜ਼ੋਰ ਹੋਇਆ, ਔਰ ਅੱਜ ਇਸ ਕਗਾਰ 'ਤੇ ਆ ਖਲੋਤਾ ਹੈ ਕਿ ਅੱਜ ਉਸਦੇ ਕੋਲ ਕੋਈ ਰਾਹ ਨਹੀਂ ਹੈ। ਠੀਕ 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 ਹੈ। ਅਖਿਲੇਸ਼ ਸਾਹਿਬ, ਇੱਕ
श्रोमणी अकाली दल एक सोच है, एक आइडियोलॉजी है, और श्रोमणी अकाली दल ही एक पंजाब की ऐसी पार्टी है जिहड़ी श्रोमणी गुरुद्वारा प्रबंधक कमेटी की चोणां सीधी लड़ती है और ये उहदा राजसी विंग है। सो किते ना किते श्रोमणी अकाली दल नूं उहदे नाल, अगर श्रोमणी अकाली दल तां सीधे तौर ते है, दूजियां पार्टियां लड़दियां, कोई खब्बियों लड़दी है, कोई सज्जियों, कांग्रेस ने भी बथेरा जोर लाया। सो श्रोमणी अकाली दल एक ऐसी जमात है जिहड़ी सीधी लड़दी है, और लोकां ने पिछले 100 साल तो फतवा श्रोमणी अकाली दल नूं दित्ता। बीजेपी ने सीधे तौर ते कदे जोर लाया एसजीपीसी दे विच? बीजेपी श्रोमणी अकाली दल का अलाई पार्टनर है सियासी, ये धार्मिक चोणा ने, श्रोमणी अकाली दल की धार्मिक संस्था है और श्रोमणी अकाली दल संस्था की चोणा लड़दा है और लोग फतवा देंदे ने, और 100 साल तो श्रोमणी अकाली दल बीजेपी का धार्मिक संस्थावां दे विच कोई रोल नहीं गा, ना पर्दे दे पिछे है। मैं हरदीप सिंह जा रहे हैं, ना पर्दे दे पिछे है। श्रोमणी अकाली दल दा जिहड़ा अलाय पार्टनर है बीजेपी है, बट वो पंजाब दा पोलीटिकल अलायंस है। जिहड़ियां श्रोमणी गुरुद्वारा प्रबंधक कमेटी दी चोणां ने वो बिल्कुल एक रिलीजियस मैटर है, रिलीजियस मुद्दा है। मनजिंदर सिंह सिरसा बीजेपी दी टिकट तो चोण जित्ते आ, की वो भाजपा की दखलदाजी है जां तुहाडा आपस दे विच कोई इहो जिहा समझौता? कोई गल नहीं, भाजपा उत्थे दिल्ली विच हो सकदी है, पंजाब विच नहीं होण देवांगे असीं। नहीं केपी जी, तुसीं इस गल दे वी बैकड्रॉप च जाओ, जिहड़ा मनजिंदर सिंह सिरसा साहब दी चोण होई है उह उत्थों जदों मैं दस दिन्ना चार सीटां तुसीं हारे सी पहलां, उह बीजेपी दी सीट तों बाई इलैक्शन मनजिंदर सिरसा ने लड़ी, पर उस तों बाद जदों कोर्ट ने जीके साहब ते दोष आयद कीते, जीके साहब नूं अस्तीफा देणा पिया, फिर सरदार मनजिंदर सिंह सिरसा नूं उहदा प्रधान बनाया गया। ਸਿਆਸਤ ਤੇ ਧਰਮ ਦੀ ਸਿਆਸਤ ਡਿਫਰੈਂਟ ਚੀਜ਼ਾਂ ਨੇ। ਅਗਰ ਕਾਂਗਰਸ ਜਾਂ ਕੋਈ ਵੀ ਹੋਰ ਪਾਰਟੀ ਧਰਮ ਦੀ ਸਿਆਸਤ 'ਚ ਦਖਲ ਦਊਗੀ ਤਾਂ ਉਹ ਸਿੱਖ ਬਰਦਾਸ਼ਤ ਨਹੀਂ ਕਰਨੀ। ਭਾਜਪਾ ਦਖਲਦਾਜੀ ਕਰਦੀ ਹੈ ਨਹੀਂ? ਭਾਜਪਾ ਦੀ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਨਾ DGMC 'ਚ ਕੋਈ ਦਖਲਅੰਦਾਜ਼ੀ। ਗੁਰਦੁਆਰਾ ਡਾਂਗਬਾਰ ਸਾਹਿਬ, ਗੁਰਦੁਆਰਾ ਗਿਆਨ ਗੋੜੀ ਸਾਹਿਬ, ਮੰਗੂ ਮਾੜ, ਉੱਥੇ ਜੋ ਵੀ ਹੋਇਆ ਉਹ ਮੰਦਭਾਗਾ ਸੀਗਾ ਔਰ ਉਹਦਾ ਰੋਸ ਵੀ ਜ਼ਾਹਰ ਕਰ ਦਿੱਤਾ ਗਿਆ, ਉਹ ਇਸ਼ੂਜ਼ ਰਿਜ਼ੋਲਵ ਵੀ ਹੋ ਚੁੱਕੇ। ਠੀਕ ਹੈ ਹਰਦੀਪ ਸਿੰਘ ਜੀ, ਇਸ਼ੂ ਰਿਜ਼ੋਲਵ ਹੋ ਗਿਆ, ਮੈਨੂੰ ਅੱਜ ਖਬਰ ਮਿਲੀ ਹੈ, ਮੈਨੂੰ ਇਸ ਤੋਂ ਪਹਿਲਾਂ ਖਬਰ ਨਹੀਂ ਹੈਗੀ ਸੀ ਮੇਰੇ ਕੋਲ। ਦੇਖੋ ਐਸਾ ਹੈ ਕਿ ਫਿਰ ਉਹੀ ਕਮਜ਼ੋਰੀ ਅਕਾਲੀ ਦਲ ਅਕਾਲੀਆਂ ਦੀ, ਇੰਨੇ ਕਮਜ਼ੋਰ ਹੋ ਗਏ ਨੇ ਕਿ ਇਹਨਾਂ ਨੂੰ ਪਾਵਰ ਲੈਣ ਲਈ ਭਾਵੇਂ ਦਿੱਲੀ ਕਮੇਟੀ ਦੀ ਪ੍ਰਧਾਨਗੀਆਂ ਲੈਣੀਆਂ ਪੈਣ ਅਤੇ ਭਾਵੇਂ ਹੋਰ ਕੁਛ ਹੋਵੇ ਅਤੇ ਭਾਵੇਂ ਪੰਜਾਬ ਦੇ ਵਿੱਚ ਹੋਵੇ, ਇਹ ਪਹਿਲੀ ਤਾਂ ਗੱਲ ਕਹਿੰਦੇ ਹਾਂ। ਮੈਂ ਤੁਹਾਨੂੰ ਸਾਲ ਪਹਿਲੇ ਦੀ ਖਬਰ ਦੱਸ ਰਿਹਾ, ਜੋ ਯਾਦ ਕਰਵਾ ਰਿਹਾ, ਉਹ ਹੈ ਕਿ ਭਾਜਪਾ ਨੇ ਸ਼੍ਰੋਮਣੀ ਕਮੇਟੀ ਦੀਆਂ 25 ਸੀਟਾਂ ਦੀ ਮੰਗ ਕੀਤੀ ਹੋਈ ਹੈ। ਉਹ ਕੋਈ ਖਤਮ ਥੋੜੀ ਹੋ ਗਈ, ਉਹ ਭਾਜਪਾ ਨੇ ਕੀਤੀ ਹੈ, ਭਾਜਪਾ ਨੇ ਮੰਗ ਕੀਤੀ ਹੈ, ਪੱਕੀ ਗੱਲ ਹੈ ਤੁਹਾਡੇ ਕੋਲ? ਬਿਲਕੁਲ ਬਿਲਕੁਲ, ਮੀਡੀਆ ਤੁਸੀਂ ਐਦਾਂ ਨਹੀਂ ਬੋਲਿਆ ਸਰ, ਸੋਲੀ ਕਲੀਅਰ ਸਰ, ਸੋਲੀ ਮੈਂ ਗੱਲ ਕਹਿਣਾ, ਕੋਈ ਜ਼ਿੰਮੇਵਾਰੀ ਨਾ ਕਹਿਣਾ, ਤੁਸੀਂ ਦੱਸ ਦਿਓ ਕਿੰਨੀਆਂ ਦੇਣੀਆਂ ਤੇ ਇਹ ਔਰ ਦੂਜੀ ਜਿਹੜੀ ਗੱਲ ਹੈ ਕਿ ਅਕਾਲੀ ਕਹਿਣ ਵਾਲੇ, ਅਕਾਲੀ ਇੱਕ ਸੋਚ ਹੈ, ਬਿਲਕੁਲ ਇੱਕ ਠੀਕ ਗੱਲ ਕਹੀ ਹੈ ਇਹਨਾਂ ਨੇ, ਅਕਾਲੀ ਇੱਕ ਸੋਚ ਹੈ, ਅਕਾਲੀ ਸੋਚ ਸੀ ਅਕਾਲੀ ਦਲ ਦੇ ਕੋਲ, ਲੇਕਿਨ ਉਹ ਹੁਣ ਸੋਚ ਜਿਹੜੀ ਹੈ ਉਹ ਭਗਵੇਂ ਰੰਗ 'ਚ ਰੰਗੀ ਜਾ ਚੁੱਕੀ ਹੈ। ਜਿਹੜੇ ਉੱਥੇ ਹਾਜ਼ਰੀਆਂ ਲਾ ਆਉਂਦੇ ਨੇ ਉਹਨਾਂ ਨੂੰ ਉੱਥੇ ਥਾਵਾਂ ਮਿਲਦੀਆਂ ਨੇ। ਮੈਂ ਇਹ ਕੋਈ ਹੁਣ ਕੀ ਸਲਾਹ ਗੋਬਿੰਦ ਸਿੰਘ ਲੌਂਗੋਵਾਲ ਦੀ, ਇਹਨਾਂ ਦਾ ਕੋਈ ਕੈਲੀਬਰ ਹੀ ਥੋੜ੍ਹੀ ਐਡਾ ਉੱਚਾ ਹੋ ਗਿਆ। ਇਹ ਮੌਕੇ ਦੀਆਂ ਗੱਲਾਂ ਨੇ ਕਿ ਇੱਥੇ ਸਿਆਸਤ ਦਾ ਪੱਖ ਹੈ ਕਿ ਜੇਕਰ ਜਗੀਰ, ਜੇਕਰ ਸਰਦਾਰ ਸੁਖਜਿੰਦਰ ਸਿੰਘ ਨੂੰ ਕਮਜ਼ੋਰ ਕਰਨਾ ਸੀ ਤਾਂ ਬੀਬੀ ਜਗੀਰ ਕੌਰ ਦੁਆਬੇ ਦੇ ਵਿੱਚ ਅੱਗੇ ਆਉਂਦੇ ਨੇ, ਜੇਕਰ ਢੀਂਡਸਾ ਹੋਰਾਂ ਨੂੰ ਪਤਾ ਸੀ ਵੀ ਆਹ ਦਿਨ ਆਉਣੇ ਨੇ, ਇਸ ਕਰਕੇ 2 ਸਾਲ ਤੋਂ ਗੋਬਿੰਦ ਸਿੰਘ ਲੌਂਗੋਵਾਲ ਦਾ ਨੰਬਰ ਲੱਗਿਆ, ਜਾਂ ਹੁੰਦਾ ਕਿ ਜੇ ਕਿਤੋਂ ਪਿੱਛੋਂ ਇਸ਼ਾਰਾ ਹੋਇਆ ਕਿ ਇਹਨਾਂ ਲੋਕਾਂ ਨੂੰ ਅੱਗੇ ਲਿਆਓ, ਜਿਹੜੇ ਲੋਕਾਂ ਨੂੰ 6 ਮਹੀਨੇ ਪਹਿਲਾਂ ਉੱਥੇ ਕਥਾ ਕਰਾਈ ਜਾਂਦੀ ਹੈ, 6 ਮਹੀਨੇ ਉੱਥੇ TV 'ਤੇ ਚਮਕਾਇਆ ਜਾਂਦਾ, ਮਗਰੋਂ ਉਹ ਜਥੇਦਾਰ ਬਣਦੇ ਨੇ, ਜਿਹੜੇ ਲੋਕਾਂ ਨੂੰ ਤੁਸੀਂ 6 ਮਹੀਨੇ ਸਾਲ ਜਿਹੜਾ ਹੈਗਾ ਕਿਤੇ ਆਪਣਾ ਆਪਣੀਆਂ ਹਾਜ਼ਰੀਆਂ ਭਰਾਉਂਦੇ ਹੋ, ਉਹਨਾਂ ਨੂੰ ਅਹੁਦੇਦਾਰੀਆਂ ਦਿੱਤੀਆਂ ਜਾਂਦੀਆਂ ਨੇ। ਛੋਟਾ ਹੋਰ ਬ੍ਰੇਕ, ਸੋਚ ਗਰਕ ਹੁੰਦੀ ਪਈ ਹੈ ਉਸ ਚੀਜ਼ ਨੂੰ। ਇੱਕ ਹੋਰ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆ ਕੇ ਬਹੁਤ ਸਾਰੇ ਮੈਂ ਆ ਰਿਹਾ ਬ੍ਰੇਕ ਤੋਂ ਵਾਪਸ ਆਵਾਂਗੇ। ਹਰਦੀਪ ਸਿੰਘ ਅਰਾਣਾ ਨੇ ਇੱਕ ਨਵੀਂ ਚਰਚਾ ਛੇੜ ਦਿੱਤੀ ਹੈ ਕਿ 25 ਸੀਟਾਂ ਬੀਜੇਪੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵਿੱਚ ਮੰਗ ਚੁੱਕੀ ਹੈਗੀ ਆ। ਪਤਾ ਨਹੀਂ ਇਸ ਮਾਮਲੇ ਵਿੱਚ ਕੀ ਹੈਗਾ, ਅਕਾਲੀ ਦਲ ਤੋਂ ਜਵਾਬ ਲੈਣਾ ਬਣਦਾ ਹੈਗਾ, ਜਵਾਬ ਲਵਾਂਗੇ, ਪਰ ਸਵਾਲ ਵੱਡਾ ਇਹੀ ਹੈ, ਦਿੱਲੀ ਨੇ ਸਿੱਖਾਂ ਨਾਲ ਕਿਹੜੀ ਗੇਮ ਖੇਡੀ ਅਤੇ ਇਸ ਗੇਮ ਦੇ ਵਿੱਚ ਗੋਲ ਕਿਸ ਦੇ ਖਿਲਾਫ ਹੋ ਰਿਹਾ। ਬ੍ਰੇਕ ਤੋਂ ਵਾਪਸ ਆ ਰਿਹਾ, ਸਵਾਲ ਇੱਕੋ ਪੁੱਛ ਰਿਹਾ, ਅਕਾਲੀਆਂ ਨੂੰ ਵੰਡ ਕੇ ਭਾਜਪਾ ਸਿੱਖ ਸਿਆਸਤ ਵਿੱਚ ਕਿਹੜੇ ਗੱਠਜੋੜ ਦੀ ਤਿਆਰੀ 'ਚ ਲੱਗੀ ਹੈ? ਕਲੀਅਰ ਸਾਹਿਬ, ਸਵਾਲ ਇਹ ਹੈਗਾ ਕਿ ਢੀਂਡਸਾ ਪਰਿਵਾਰ ਜਿਸ ਤਰੀਕੇ ਨਾਲ ਹੁਣ ਸ਼੍ਰੋਮਣੀ ਕਮੇਟੀ 'ਤੇ ਹਮਲਾ ਕਰ ਰਿਹਾ ਹੈਗਾ, ਉਸ ਸਭ ਦੇ ਵਿਚਾਲੇ ਸ਼੍ਰੋਮਣੀ ਅਕਾਲੀ ਦਲ ਦਾ ਕਿਹੜਾ ਸਟੈਂਡ ਆ ਜਿਹਨੂੰ ਪਹਿਲਾਂ ਢੀਂਡਸਾ ਪਰਿਵਾਰ ਜਾਂ ਛਪਾਉਂਦਾ ਰਿਹਾ ਜਾਂ ਸ਼੍ਰੋਮਣੀ ਅਕਾਲੀ ਦਲ ਛਪਾਉਂਦਾ ਰਿਹਾ?
बादल परिवार का स्टैंड बिल्कुल पारदर्शी स्पष्ट है और अज कोई ढींडसा साहब कोई नवी चीज़ नहीं उरे कि ढींडसा साहब पेश कर लेंगे। मैं जिम्मे पहला भी कहा कि ढींडसा साहब के अपने कॉन्ट्रेरी स्टैंड हैं, कदे वो कुछ कहें, मैं फिर दोबारा रिट्रेट कर दिया कि हले दो दिन पहला कहते श्रोमणी गुरुद्वारा प्रबंधक कमेटी का प्रधान ही मैं बनवाया, अज वह कहें कि वह बहुत घपले ने। सो 62 साल की लंबी राजनीति तो बाद श्रोमणी गुरुद्वारा प्रबंधक कमेटी का एक एक पैसा ऑडिट होंदा। सो अगर अज सुखदेव सिंह जी ढींडसा साहब नूं लगदा है कि उहदे च कोई घपला होया तां जाण उत्थे रिकॉर्ड चैक करन, उहतों बाद कोई बयान देण। मैं फिर दोबारा कहना कि 62 साल बाद अज उहनां नूं याद आई जदों श्रोमणी अकाली दल तों अड्ड हो गए। ढींडसा साहब ने कीते कोई घोटाले? ढींडसा साहब का कोई जीवन के उत्ते कमेंट मैं इस दे नहीं करना समझता, पर जो मस्तवाणा साहब के ट्रस्ट के कुछ लोग या उत्थे दे लोकल लोग कोई सवाल चक रहे हैं तो ढींडसा साहब नू अपना भी उत्थे पिक्चर क्लीयर करनी चाहिए। अगर पाक साफ ने जे ट्रस्ट सवाल चकदी पई है अकाली दल नाल खड़ा, अगर कोई भी बंदा ढींडसा साहब के उत्ते सवाल चक रहा है तो उन्होंने एड्डी लंबी राजनीति है, मैंने लगता उन्होंने खुद पब्लिक चाहिए अकाली दल नाल खड़ा है। जे ढींडसा साहब ते इल्जाम लगते पे है, अगर गुरुद्वारे का एक भी पैसा कितने मिसयूज हो रहा है और कोई आवाज चकदा तो श्रोमणी अकाली दल जरूर उसका साथ देगा। करना सिंह विरोध ढींडसा साहब नूं तां तुसीं तां बहुत बार मिलते हो, ढींडसा साहब के मामले में श्रोमणी अकाली दल अजे भी खुल के स्टैंड लैण नूं तैयार नहीं है, वजह की है? मैं सिर्फ उन्हां मसलियां दी गल कर रहा श्रोमणी कमेटी ते गुरुद्वारा साहब। देखो सारे कट्ठे ही रहे ने और जिमें अज ये वकालत कर रहे हैं इस तरह ढींडसा साहब भूंदड़ साहब तो ब्रह्मपुरा साहब सेखवा साहब सारे जिन इन नालों वड्डी आवाज़ दे विच जदों टौड़ा साहब दे नाल लड़ाई सी तो वह खड़ते रहे। इस समय के हालात ने अज हालात ये ने कि एडे वड्डे लीडरां नूं जिन्हां दे 50-50 साल का राजनीतिक तजर्बा है श्रोमणी अकाली दल दे विच रहे ने ते कलेर साहब वर्गे जिन्हां ने शायद प्रायमरी जिहड़ी मैंबरशिप भी शायद श्रोमणी अकाली दल दी ना लई होवे, लेकिन सुखबीर सिंह बादल होरां दे बड़े नेड़ले ने, इस करके इत्थे बुलारे दे वजो आए ने। इन्हां नूं इन्नी गल नहीं कहनी चाहीदी कि अज उन्हां दा भविख जिहड़ा है ਉਹ ਲੋਕਾਂ ਨੇ ਤੈਅ ਕਰਨਾ, ਕਿਸੇ ਬੰਦੇ ਇੱਕ ਨੇ ਨਹੀਂ ਤੈਅ ਕਰਨਾ। ਮੈਂ ਗੱਲ ਕਹਿਣੀ ਚਾਹੁੰਦਾ, ਮੇਰੀ ਗੱਲ ਸੁਣੋ, ਨਹੀਂ ਜਵਾਬ ਮੇਰੀ ਗੱਲ ਨਹੀਂ ਜਾਣਾ, ਨਹੀਂ ਜਾਣਾ ਨਾ ਮੇਰੀ ਗੱਲ ਸੁਣੋ, ਡਿਬੇਟ ਡੀਰੇਲ ਹੋ ਜਾਵੇ ਨਾ, ਜਵਾਬ ਮੇਰੇ ਮਸਲੇ ਦੇ ਨਹੀਂ, ਪਲੀਜ਼ ਮੇਰੇ ਨਾਲ ਕਲੀਅਰ ਸਾਹ ਦਿਓ, ਮੈਂ ਪਹਿਲਾਂ ਹੀ ਕਹਿ ਰਿਹਾ ਸੀ ਮੈਂ ਤੁਹਾਡੀ ਗੱਲ 'ਚ ਬੋਲਿਆ ਨਹੀਂ, ਇੱਕ ਮਿੰਟ ਕਲੀਅਰ ਸਾਹਿਬ ਨਹੀਂ, ਇਦਾਂ ਨਹੀਂ ਚੱਲੂਗਾ ਵੀਰ ਮਸਾਹਿਬ, ਇੱਕ ਮਿੰਟ ਰੁਕੋ, ਕਲੀਅਰ ਸਾਹਿਬ ਇਦਾਂ ਨਹੀਂ ਚੱਲੂਗਾ, ਕਲੀਅਰ ਸਾਹਿਬ ਨਹੀਂ ਚੱਲੂਗਾ, ਵੀਰ ਮਸਾਹਿਬ ਇੱਕ ਮਿੰਟ ਰੁਕੋ, ਮੈਂ ਪਹਿਲਾਂ ਕਹਤਾ ਨਹੀਂ ਮੈਂ ਪਹਿਲਾਂ ਪੂਰੀ ਹੋਣੀ ਸੀ, ਗੱਲ ਮੇਰੀ ਪੂਰੀ ਹੋ ਲੈਣ ਦਿਓ, ਮੈਂ ਮੈਂ ਜਵਾਬ ਲੈ, ਮੈਂ ਜਵਾਬ ਮੈਂ ਗੱਲ ਮੇਰੀ ਗੱਲ ਪੂਰੀ ਹੋਣ ਦਿਓ, ਵੀਰ ਮਸਾਹਿਬ ਮੇਰੀ ਗੱਲ ਗਲਤ, ਮੇਰੀ ਗੱਲ ਪੂਰੀ ਹੋ ਗਈ, ਮਸਾਹਿਬ ਨਹੀਂ ਰਾਮ ਲਾਏ, ਮਸਾਹਿਬ ਤੁਸੀਂ ਜਵਾਬ ਤੁਸੀਂ ਦਾ ਹੱਕ ਰੱਖਦੇ, ਤੁਸੀਂ ਵੀ ਡਿਬੇਟ ਨੂੰ ਡੀਰੇਲ ਕਰ ਰਹੇ ਹੋ। ਵੀਰ ਮਸਾਹਿਬ ਮੇਰਾ ਸਵਾਲ ਹੈ, ਟਕਸਾਲੀਆਂ ਦਾ ਮਿਸਟਰ ਢੀਂਡਸਾ ਤੇ ਕੀ ਸਟੈਂਡ ਹੈ ਜੇ ਉਹਨਾਂ ਤੇ ਇਲਜ਼ਾਮ ਲੱਗਦੇ ਪਏ ਆ? ਦੇਖੋ ਜਿਹੜੇ ਅੱਜ ਜਿਸ ਦੇ ਉੱਤੇ ਮੇਰੇ ਤੇ ਇਲਜ਼ਾਮ ਲੱਗਣਗੇ ਨਾ ਤੇ ਉਹਦਾ ਜਵਾਬ ਮੈਨੂੰ ਦੇਣਾ ਪਵੇਗਾ, ਜੇ ਢੀਂਡਸਾ ਸਾਹਿਬ ਦੇ ਉੱਤੇ ਕੋਈ ਇਲਜ਼ਾਮ ਲੱਗੇਗਾ ਤਾਂ ਉਹਨਾਂ ਨੂੰ ਜਵਾਬ ਦੇਣਾ ਪਵੇਗਾ। ਨਹੀਂ ਜੇ ਉਹ ਇਲਜ਼ਾਮ ਲਾ ਸਟੈਂਡ ਹੈ ਟਕਸਾਲੀਆਂ ਦਾ ਕੀ ਸਟੈਂਡ, ਟਕਸਾਲੀਆਂ ਦਾ ਸਟੈਂਡ ਜੇ ਕਿਸੇ ਨੇ ਜੇ ਢੀਂਡਸਾ ਸਾਹਿਬ ਨੇ ਕੋਈ ਗਲਤੀ ਕੀਤੀ ਹੋਵੇਗੀ ਸਿਧਾਂਤਕ ਗਲਤੀ ਕੀਤੀ ਹੋਵੇਗੀ ਤਾਂ ਟਕਸਾਲੀ ਇਨਕੁਆਰੀ ਦੀ ਮੰਗ ਕਰਦੇ ਆ? ਹਾਂਜੀ ਟਕਸਾਲੀ ਬਿਲਕੁਲ ਅਸੀਂ ਮੰਗ ਕਰਦੇ ਆ ਕਿ ਜੇ ਢੀਂਡਸਾ ਸਾਹਿਬ ਦੇ ਉੱਤੇ ਇਲਜ਼ਾਮ ਲੱਗਦੇ ਆ ਤਾਂ ਉਹਦੀ ਇਨਕੁਆਰੀ ਕਰਾ ਲੈਣੀ ਕਮੇਟੀ ਵਿੱਚ ਜਿਹੜੇ ਘੁਟਾਲੇ ਦੇ ਇਲਜ਼ਾਮ ਉਹਨਾਂ ਲਾਏ ਉਹਦੀ ਵੀ ਇਨਕੁਆਰੀ, ਬਿਲਕੁਲ ਉਹਦੀ ਇਨਕੁਆਰੀ ਅਸੀਂ ਆਪ, ਅਸੀਂ ਤਾਂ ਕਈ ਵਾਰੀ ਪ੍ਰੂਫ ਦੇ ਚੁੱਕੇ ਹਾਂ ਆਹ ਜਿਹੜਾ ਵਿਰਾਸਤੀ ਕੰਪਲੈਕਸ ਦੀ ਗੱਲ ਹੈ ਜਿਸ ਦਿਨ ਬੁੱਤ ਲੱਗੇ ਸੀ ਤੁਸੀਂ ਇੱਕ ਪੇਪਰ ਪੰਜਾਬ ਦਾ ਲੀਡਿੰਗ ਪੇਪਰ ਹੈ ਮੈਂ ਉਹਦੀ ਕਟਿੰਗ ਦਿਖਾ ਦੇਣਾ, ਸਭ ਤੋਂ ਪਹਿਲਾਂ ਅਸੀਂ ਵਿਰੋਧ ਕੀਤਾ ਸੀ ਕਿ ਇਹ ਜਿਹੜਾ ਵਿਰਾਸਤੀ ਬੁੱਤ ਜਿਹੜੇ ਇੱਥੇ ਲਾ ਕੇ ਆਪਣੇ ਪੰਜਾਬ ਦੀ ਵਿਰਾਸਤ ਵਿਖਾਈ ਜਾ ਰਹੀ ਹੈ ਇਹ ਪੰਜਾਬ ਦੀ ਵਿਰਾਸਤ ਨਹੀਂ ਹੈਗੀ, ਇਹ ਜਿਸ ਢੰਗ ਦੇ ਨਾਲ ਇਹਨੂੰ ਪੇਸ਼ ਕੀਤਾ ਜਾ ਰਿਹਾ ਸਿੱਧਾ ਸ੍ਰੀ ਦਰਬਾਰ ਸਾਹਿਬ ਦੀਆਂ ਪਰਿਕਰਮਾ ਤੱਕ ਉਹਨਾਂ ਮੂਰਤੀਆਂ ਨੂੰ ਲਿਜਾਣ ਦੀ ਇੱਕ ਕੋਸ਼ਿਸ਼ ਹੈ। ਅੱਜ ਉਸ ਗੱਲ ਨੂੰ ਅਕਾਲੀ ਦਲ ਵੀ ਮੰਨਿਆ, ਉਸ ਗੱਲ ਨੂੰ ਸ਼੍ਰੋਮਣੀ ਕਮੇਟੀ ਵੀ ਮੰਨੀ ਹੈ ਤੇ ਪੰਜਾਬ ਸਰਕਾਰ ਵੀ ਮੰਨੀ ਹੈ ਤੇ ਹੁਣ ਬੁੱਤ ਉੱਥੋਂ ਹਟਾਉਣ ਦੀ ਗੱਲ ਹੋ ਰਹੀ ਹੈ। ਸਮੇਂ ਦੀ ਸਮੇਂ ਤੋਂ ਬਾਅਦ ਤਾਂ ਸਾਰੇ ਬੋਲਦੇ ਆ, ਗੱਲ ਪਹਿਲਾਂ ਬੋਲਣ ਦੀ, ਆਪਾਂ ਬੁੱਤ ਪ੍ਰਸਤੀ ਤੋਂ ਬਾਹਰ ਆ ਜੀ। ਮਾਲੀ ਸਾਹਿਬ ਆਪਾਂ ਹਕੀਕਤ ਦੀ ਜ਼ਮੀਨ 'ਤੇ ਇਸ ਵੇਲੇ ਅਕਾਲੀ ਦਲ ਤੁਸੀਂ ਕਹਿ ਰਹੇ ਹੋ ਕਮਜ਼ੋਰ ਹੋ ਗਿਆ, ਜਿਹੜੇ ਅਕਾਲੀ ਧੜੇ ਆ ਉਹ ਮਜ਼ਬੂਤ ਹੋ ਗਏ ਬਾਕੀ ਦੇ, ਇੱਕ ਸਿੰਪਲ ਜਿਹਾ ਜਵਾਬ, ਉਹ ਮਜ਼ਬੂਤ ਹੋਇਆ? ਨਹੀਂ ਹੋਏ। ਜਿਹੜੀ ਸਿੱਖ ਕੌਮ ਹੈਗੀ ਆ ਉਹਨਾਂ ਨੂੰ ਹੁਣ ਇਹ ਲੀਡਰਸ਼ਿਪ ਕਿਸ ਤਰੀਕੇ ਨਾਲ ਐਡਰੈਸ ਕਰੂਗੀ, ਕਿਉਂਕਿ ਜਦੋਂ ਇਹ ਲੀਡਰਸ਼ਿਪ ਕਹਿੰਦੀ ਆ ਕਿ ਘੱਟ ਗਿਣਤੀ ਮੁਸਲਿਮ ਭਾਈਚਾਰਾ CAA ਦੇ ਵਿੱਚ ਸ਼ਾਮਿਲ ਕਰਨਾ ਪਾਉਂਦਾ ਸੀ ਉਹ ਨਹੀਂ ਕੀਤਾ, ਅਸੀਂ ਵਿਰੋਧ 'ਚ ਖੜ੍ਹੇ ਹਾਂ, ਹੁਣ ਇਹਨਾਂ ਨੇ ਤਾਂ ਅਜੇ ਸਟੈਂਡ ਦੱਸ ਦਿੱਤੇ ਆ ਅਸੀਂ ਉੱਥੇ ਖੜ੍ਹੇ ਹਾਂ, ਪਰ ਅਸੀਂ ਫਿਰ ਮੰਗ ਕਰਦੇ ਹਾਂ ਕਿ ਮੁਸਲਿਮ ਭਾਈਚਾਰਾ ਸ਼ਾਮਿਲ ਕੀਤਾ ਜਾਵੇ। ਇੱਥੇ ਸਭ ਪੂਰੇ ਮਾਮਲੇ ਦੇ ਵਿੱਚ ਸਰਬੱਤ ਦਾ ਭਲਾ ਕਿੱਥੇ ਖੜ੍ਹਾ? ਬਾਬੇ ਨਾਨਕ ਨੇ ਬਹੁਤ ਸਪਸ਼ਟ ਲਿਖਿਆ ਗੁਰਬਾਣੀ 'ਚ, ਦੀਨ ਗਵਾਇਆ ਦੁਨੀ ਸਿਉਂ ਦੁਨੀ ਨਾ ਚਾਲੇ ਸਾਥ।
दीन इन्होंने अमान गवा लिया, गलत फैसले लेके लोग इन्हों टुटे हुए ने, लोगों इंटरैक्शन नहीं बन रहा, संबोधन नहीं हो रहा, लोग इन्हों की किसी गल पर भरोसा नहीं कर रहे। ठीक है, तुम जो मर्जी करी जाओ, हूँ तुम एक गल मैं करनी चाहना एस जी पी सी के घोटाले की। देखो मैं टौड़ा साहब नाल रहा, मैं ए नहीं कहना भी उदों कोई गलती नहीं जां करप्शन सी, पर बहुत सख्त कंट्रोल सी, बहुत सख्त निगरानी सी। उदू बाद अन्नी पीही जाती है, कुत्ते चट्टी जाते हैं। अगले कहते दोष एक अमृतसर का मुंडा, वह वीडियो पाँगा कली कली गल की, भाई रणजीत सिंह वीडियो पाँगा भी कितने कितने किमें करप्शन हुई है। यह कहना लौंगोवाल साहब का भी सरकारी जांच करती है, कोई सरकार नहीं जांच करती, आडिट करती, प्राइवेट पार्टी है थोड़ी, उही सुखबीर का सारा काम देखते हैं, कोहली एंड कंपनी उही उन्हें आडिट करी जाते हैं। सो इस करके गल्लां गलत ने। ढींडसर साहब एक ट्रस्ट के चेयरमैन ने, जिहड़ा श्रोमणी कमेटी का ट्रस्ट नहीं, श्रोमणी कमेटी के किन्ने ट्रस्टा ने गुरुद्वारा ने जिथे बादल परिवार से उन्होंने नाल दे काबज ने। सो इस करके जां तां असूली स्टैंड लो भी गुरुद्वारा का जिहड़े ट्रस्ट ने वह सीधे श्रोमणी कमेटी के अधीन होणगे। श्रोमणी कमेटी जिही जी चुनदे आ चंगी माड़ी वह करूँ, जिहड़ा गिण गिण के टिक्के कढ़दे आ ना जी, ढींडसर साहब नूं देना चाहीदा जवाब। रोज़ रोज़ दोष लगदे आ बादल परिवार से, इन्हां दे पिछले अमल से किसी गल का जवाब दिता इन्होंने? ये ऐं कहिंदे सानूं तां लोकां ने जिता लिया। दूजी गल भाजपा नाल संबंधां दी, देखो मैं तुहानूं दस्सां, बादल पहलां वी मैं कहा इन्हां दे संबंध सत्ता हथियाउण दे ने, मुद्दियां दे संबंध नहीं। मेरे याद आ मैं उदों टौड़ा साहब नाल हुंदा सी जदों 23 सीटां दित्तियां ने भाजपा नूं, टौड़ा साहब कहिंदे बादल साहब ने अपनी CRPF सिरज ली। मैं हाँ जी किवें? कहने बिचों कोई रौला पवे 23 तो पक्के ने ना टौड़ा साहब नाल, इन्होंने कितने जाना नहीं। दूजी गल मुद्दों के आधार पर कोई सांझ है नहीं। ठीक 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 है अग्रवाल साहब, तुहाडे विरोधी यह भी कह रहे हैं कि भारतीय जनता पार्टी हुण दिल्ली में हार सामने देख रही है, इसलिए घर घर जा रहे हैं, चाहे वह घर बादल का भी हो। करता असं पहला भी जाने, बादल साहब तो साढ़े नाल ने शुरू तो ही। हाँ तो फिर घर क्यों जाना पाया? पहली गल तां मैं इत्थे क्लैरिटी करदे आं, जिहड़ा कहा गया कि भारतीय जनता पार्टी सीटां लड़ना चाहुंदी सी श्रोमणी गुरुद्वारा प्रबंधक कमेटी ने, ना असीं कदे लड़ियां ने, ना लड़नियां ने, ना अगे लड़नियां फ्यूचर च। असीं तां श्रोमणी अकाली दल दे नाल खड़े आं, साडा अलायंस आ, ते डट के उहनां दा साथ देआंगे। चलो हुण हुण इह वी दस दिओ दर्शकां नूं, सीटां दी वंड करके त्रेड होई सी उत्थे, ਜਾਂ ਮਨਿੰਦਰ ਸਿੰਘ ਸਿਰਸਾ ਨੂੰ ਸੀਟ ਨਹੀਂ ਦੇਣੀ ਸੀ ਇਸ ਕਰਕੇ ਤਰੇੜ ਹੋਈ ਸੀ, ਜਾਂ ਸਿੰਬਲ ਦਾ ਰੋਲਾ ਸੀ? ਸਿੰਬਲ ਦਾ ਜਾਂ ਸਾਡਾ ਰੋਲਾ ਕੋਈ ਨਹੀਂ ਸੀ। ਰੋਲਾ ਕੀ ਸੀਗਾ ਉਸ ਵੇਲੇ? ਹੋ ਸਕਦਾ ਉਹਨਾਂ ਦੀ, ਉਹ ਤਾਂ ਸ਼੍ਰੋਮਣੀ ਅਕਾਲੀ ਦਲ ਦੱਸ ਸਕਦਾ ਕਿ ਉਹਨਾਂ ਦੀ ਕੀ ਸੋਚ ਸੀ, ਪਰ ਸਾਡਾ ਉਹ ਸਮਰਥਨ ਕਰ ਰਹੇ ਆ, ਉਹ ਸਾਰੀਆਂ ਗੱਲਾਂ ਖਤਮ ਹੋ ਗਈਆਂ। ਹਰਦੀਪ ਸਿੰਘ ਜੀ, ਸਾਰੀਆਂ ਗੱਲਾਂ ਖਤਮ ਹੋ ਗਈਆਂ, ਨਵਾਂ ਕੀ ਸ਼ੁਰੂ ਹੋਇਆ? ਨਵਾਂ ਕੀ ਸ਼ੁਰੂ ਹੋਣਾ ਜੀ? ਨਵਾਂ ਤਾਂ ਜਿਹੜਾ ਹੈਗਾ ਉਹ ਮੈਂ ਸਮਝਦਾ ਕਿ ਇਹ BJP ਏਰਾ, RSS ਏਰਾ, ਉਹ ਜਿਹੜਾ ਸ਼ੁਰੂ ਹੋਇਆ ਉਹਨਾਂ ਦੇ ਹੱਥ ਸਭ ਕੁਛ ਹੈ, ਉਹਨਾਂ ਦੇ ਖਿਡਾਵੇ ਜਿਹੜੇ ਨੇ ਉਹ ਜਿੱਦਾਂ ਉਹ ਚਾਹੁਣਗੇ ਉੱਦਾਂ ਨਹੀਂ। BJP RSS ਸਿੱਧੀ ਥੋੜ੍ਹੀ ਆ ਸਕਦੀ ਹੈ ਨਾ, ਜੇ ਤੁਸੀਂ ਸ਼੍ਰੋਮਣੀ ਕਮੇਟੀ ਜਾਂ DICMC ਵਿੱਚ ਗੱਲ ਕਰਦੇ ਹੋ ਸਿੱਧੀ ਥੋੜ੍ਹੀ ਆ ਸਕਦੀ ਹੈ, ਨਹੀਂ ਕੁਛ ਤਾਂ ਉਹਨਾਂ ਨੂੰ ਪੇਸ਼ ਕਰਨਾ ਪਵੇਗਾ। ਪੇਸ਼ ਉਹਨਾਂ ਦੇ ਸਾਹਮਣੇ ਸਾਰਾ ਕੁਛ ਹੀ, ਜਿਹੜਾ ਮੈਂ ਤਾਂ ਕਹਿ ਰਿਹਾ ਕਿ ਜਿਤਨੇ ਵੀ ਚਿਹਰੇ ਤੁਹਾਨੂੰ ਦਿਖਾਈ ਦਿੰਦੇ ਪਏ ਨੇ ਇਹ ਸਾਰੇ ਦੇ ਸਾਰੇ ਉਹਨਾਂ ਦੇ ਖਿਡਾਵੇ ਨੇ। ਉਹ ਖਿਡਾਰੀ ਹੈ, BJP ਖਿਡਾਰੀ ਹੈ, BJP ਖਿਡਾਰੀ ਹੈਗੀ ਹੈ, ਤੇ ਇਹ ਖਿਡੌਣੇ ਜਿਹੜੇ ਅੱਗੇ ਚੱਲਦੇ ਪਏ ਨੇ ਉਹ, ਔਰ ਉਹ ਹਲੇ ਬਹੁਤ ਸਾਰੇ ਐਸੇ ਵੀ ਤੁਹਾਨੂੰ ਦੱਸਣੇ, ਬੜੇ ਸਾਰੇ ਦੂਜੀਆਂ ਪਾਰਟੀਆਂ ਡੈਪੋਟੇਸ਼ਨਸ ਤੇ ਗਏ ਹੋਏ ਨੇ, ਉਹਨਾਂ ਨੇ ਵੀ ਮੁੜ ਮੁੜ ਕੇ ਆਉਣਾ ਹੈ। ਚਲੋ ਠੀਕ ਹੈ, ਦੇ ਹੈਵ ਲੋਟ ਮੈਨੀ ਫੇਸਿਸ ਇਨ ਪੰਜਾਬ। ਬਹੁਤ ਵੱਡਾ ਸਵਾਲ ਖੜਾ ਕਰਦਾ, ਡੈਪੋਟੇਸ਼ਨ ਦਾ ਸਵਾਲ ਬਹੁਤ ਵੱਡਾ ਖੜਾ ਕਰਦਾ ਤੁਸੀਂ। ਦੇਖੋ ਵੀਰ ਸਾਹਿਬ, ਸਫਰੇ ਅਕਾਲੀ ਲਹਿਰ, ਮੈਨੂੰ ਇੱਕ ਛੋਟਾ ਜਵਾਬ ਦਿਓ, ਸਫਰੇ ਅਕਾਲੀ ਲਹਿਰ ਬ੍ਰੇਕ ਹੋ ਗਿਆ? ਦੇਖੋ ਬ੍ਰੇਕ ਬਰੂਕ ਨਹੀਂ ਹੋਇਆ, ਸਫਰੇ ਅਕਾਲੀ ਲਹਿਰ ਉਦੋਂ ਤੱਕ ਚੱਲਦਾ ਰਹੇਗਾ ਜਦੋਂ ਤੱਕ ਅਸੀਂ ਇਸ ਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੀਆਂ ਵੱਡੀਆਂ ਗਲਤੀਆਂ ਹੋਈਆਂ ਨੇ ਉਹਨੂੰ ਠੀਕ ਨਹੀਂ ਕਰ ਲੈਂਦੇ, ਔਰ ਉਹਦੇ 'ਚ ਲੀਡਰਸ਼ਿਪ ਦੇ ਵਿੱਚ ਤਬਦੀਲੀ ਨਹੀਂ ਕਰ ਲੈਂਦੇ। ਚਾਹੇ ਭਾਜਪਾ ਦੇ ਸੰਘ ਕਾਬਜ਼ ਹੋਏ ਕੋਈ ਦਿੱਕਤ ਨਹੀਂ। ਦੇਖੋ ਭਾਜਪਾ ਸੰਘ ਜਿਹੜੀ ਹੈ ਨਾ, ਦੇਖੋ ਮੈਂ ਤੁਹਾਨੂੰ ਇਹ ਗੱਲ ਦੱਸਾਂ, ਇੱਥੇ ਔਰੰਗਜ਼ੇਬ, ਇੱਥੇ ਅਬਦਾਲੀ, ਇੱਥੇ ਹਿਟਲਰ, ਇੱਥੇ ਇੰਦਰਾ ਗਾਂਧੀ ਕਈ ਆਏ ਆ। BJP ਨੂੰ ਤਾਨਾਸ਼ਾਹੀ ਨਹੀਂ ਬਣਨਾ ਚਾਹੀਦਾ, ਉਹਨਾਂ ਨੂੰ ਦੇਸ਼ ਦੇ ਹਿੱਤਾਂ ਦੇ ਵਾਸਤੇ ਕੰਮ ਕਰਨਾ ਚਾਹੀਦਾ, ਔਰ ਦੇਸ਼ ਦੇ ਅੰਦਰ ਜਿਹੜੇ ਲੋਕ ਨੇ ਉਹ ਬੇਰੁਜ਼ਗਾਰ ਨੇ, ਲੋਕ ਜਿਹੜੇ ਆ ਉਹ ਸੜਕਾਂ ਦੇ ਉੱਤੇ ਆ ਚੁੱਕੇ ਨੇ, ਔਰ ਇਹਨਾਂ ਹਾਲਾਤਾਂ ਨੂੰ ਵੇਖਦਿਆਂ ਹੋਇਆ ਇਹਨਾਂ ਦੇ MP ਕਹਿ ਰਹੇ ਨੇ, ਇਹਨਾਂ ਦੇ MP ਕਹਿ ਰਹੇ ਨੇ ਕਿ ਉਹ ਪ੍ਰਚਾਰ ਕਰਨ ਜਾਣਗੇ। ਹਾਂਜੀ, ਟਕਸਾਲੀ ਪ੍ਰਚਾਰ ਕਰਨ ਜਾਣਗੇ। ਕਿੰਨਾ ਦਾ ਪ੍ਰਚਾਰ? BJP ਦੇ ਹੱਕ ਉੱਥੇ ਆਪ ਵੀ ਲੜ ਰਹੀ ਹੈ, ਸਾਨੂੰ ਤਾਂ ਲੱਗਦਾ ਕਿ ਉੱਥੇ ਆਪ ਦਾ ਪ੍ਰਚਾਰ ਕਰਨਾ ਚਾਹੀਦਾ। ਇਹ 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 ਕਹਿੰਦੇ ਬ੍ਰੇਕ ਨਹੀਂ ਹੋਇਆਗਾ, ਪਰ ਇਹ ਬ੍ਰੇਕਅਪ ਦੇ ਜਿਹੜੇ ਚਿੰਨ ਹੈਗੇ ਉਹ ਤੁਹਾਡੇ ਸਾਹਮਣੇ ਇਹਨਾਂ ਨੇ ਖੁਦ ਰੱਖਤੇ ਹੈ ਕਿ ਮੈਂ ਕੁਛ ਨਹੀਂ ਬੋਲਿਆ, ਸਵਾਲ ਕੀਤਾ ਸੀ ਉਸ ਸਵਾਲ ਦਾ ਜਵਾਬ ਮਿਲਿਆ। ਮਾਲੀ ਸਾਹਿਬ ਤੁਹਾਡਾ ਬਹੁਤ ਧੰਨਵਾਦ, ਹਰਦੀਪ ਸਿੰਘ ਜੀ ਤੁਹਾਡਾ ਬਹੁਤ ਧੰਨਵਾਦ, ਕਰਨੈਲ ਸਿੰਘ ਪੀਰ ਤੁਹਾਡਾ ਬਹੁਤ ਧੰਨਵਾਦ, ਅਰਸ਼ਦੀਪ ਸਿੰਘ ਕਲੇਰ ਤੁਹਾਡਾ ਬਹੁਤ ਧੰਨਵਾਦ, ਹਰਜੀਤ ਸਿੰਘ ਗਰੇਵਾਲ ਤੁਹਾਡਾ ਬਹੁਤ ਧੰਨਵਾਦ। ਬਹੁਤ ਔਖਾ ਹੁੰਦਾ ਜਦੋਂ ਪੋਲੀਟੀਕਲ ਪਾਰਟੀਆਂ ਨੂੰ ਅਸਲ ਸਵਾਲ ਕੀਤੇ ਜਾਣ, ਕਿਉਂਕਿ ਅਸਲ ਸਵਾਲਾਂ ਦੇ ਜਵਾਬ ਹੈ ਜਿਹੜੇ ਉਹ ਸਟੂਡੀਓ ਵਿੱਚ ਬੈਠ ਕੇ ਦਿੱਤੇ ਨਹੀਂ ਜਾ ਸਕਦੇ, ਉਹ ਪਰਦੇ ਪਿੱਛੇ ਪਕਾਏ ਜਾਂਦੇ ਆ ਜਿਵੇਂ ਕਿ ਖਿਚੜੀ ਪੱਕਦੀ ਪਈ ਹੈ। ਉਸ ਖਿਚੜੀ
ਦਾ ਸਿਲਸਿਲਾ ਜਿਹੜਾ ਉਹ ਪੰਜਾਬ ਵਿੱਚ ਵੀ ਆਵੇਗਾ। ਹਾਲਾਂਕਿ ਮੀਡੀਆ ਰਿਪੋਰਟਸ ਇਹ ਵਾਰ ਵਾਰ ਕਹਿੰਦੀਆਂ ਹੈਗੀਆਂ ਅਤੇ ਸੁਖਬੀਰ ਸਿੰਘ ਬਾਦਲ ਇਸ ਨੂੰ ਨਕਾਰਦੇ ਵੀ ਹੈਗੇ ਆ, ਸਾਡਾ ਗੱਠਜੋੜ ਬਹੁਤ ਪੁਰਾਣਾ ਹੈਗਾ, ਟੁੱਟੇਗਾ ਨਹੀਂ। ਬੀਜੇਪੀ ਵੀ ਇਹ ਕਹਿੰਦੀ ਹੈਗੀ ਆ, ਜਦੋਂ ਸਥਾਨਕ ਇਕਾਈ ਦੇ ਵਿੱਚ ਤਰੇੜ ਪੈਂਦੀ ਹੈ ਉਦੋਂ ਖਬਰਾਂ ਇਹੋ ਜਿਹੀਆਂ ਡਿਵੈਲਪ ਹੁੰਦੀਆਂ ਕਿ ਗੱਠਜੋੜ ਟੁੱਟ ਗਿਆ। ਪਰ ਜਸ ਪੰਜਾਬੀ ਨੇ ਤੁਹਾਨੂੰ ਦੱਸਿਆ ਸੀ ਗੱਠਜੋੜ ਕੋਈ ਨਹੀਂ ਟੁੱਟਿਆ, ਇਹਨਾਂ ਵਿੱਚ ਇੱਕ ਸਮਝੌਤਾ ਹੈ। ਉਸ ਸਮਝੌਤੇ ਦੇ ਤਹਿਤ ਇਹ ਸਾਰੀ ਸਿਆਸਤ ਆ ਜਿਹੜੀ ਉਸਦਾ ਇੱਕ ਪਲੇਟਫਾਰਮ ਤਿਆਰ ਕੀਤਾ ਜਾ ਰਿਹਾ। ਪਰ ਇਸ ਪਲੇਟਫਾਰਮ ਦੇ ਵਿਚਾਲੇ ਸਾਰਿਆਂ ਨੇ ਆਪਦੇ ਆਪਦੇ ਹਿੱਸੇ ਦੀ ਸ਼ਤਰੰਜ ਦੇ ਵਿਚਾਲੇ ਆਪਣੇ ਆਪਣੇ ਮੋਹਰੇ ਫਿੱਟ ਕਰ ਲੈਣੇ ਆ, ਆਪਣੀ ਆਪਣੀ ਪਾਵਰ ਗੇਮ ਦੇ ਵਿੱਚ ਐਡਜਸਟ ਹੋ ਜਾਣਾ। ਪਰ ਕੌਮ ਹੈ ਜਿਹੜੀ ਘੱਟ ਗਿਣਤੀ ਸਿੱਖ ਕੌਮ ਹੈ ਜਿਹੜੀ ਸਰਬੱਤ ਦੇ ਭਲੇ ਨਾਲ ਅੱਗੇ ਵੱਧਦੀ ਹੈਗੀ ਆ, ਉਸ ਅੱਗੇ ਚੁਣੌਤੀ ਹੈਗੀ ਆ ਕਿ ਇਹ ਲੀਡਰਸ਼ਿਪ ਤੁਹਾਨੂੰ ਕੀ ਦੱਸੇਗੀ। ਜੇ ਇਹ ਲੀਡਰਸ਼ਿਪ ਤੁਹਾਨੂੰ ਨਹੀਂ ਦੱਸ ਸਕਦੀ, ਅਸੀਂ ਇਹਨਾਂ ਦੀ ਸੱਚਾਈਆਂ ਤੁਹਾਨੂੰ ਦੱਸਿਆ ਕਰਾਂਗੇ। ਬਹੁਤ ਧੰਨਵਾਦ।